एक सिंपल मोटरसाइकिल को फुल स्पीड अल्टर मोटरसाइकिल बनाने के लिए क्या क्या चीज़ें चेंज की जाती हैं, कौन कौन सा पिस्टन, कौन कौन सी क्लच प्लेट्स डाली जाती हैं, इस वीडियो में आपको इस चीज़ की मुकम्मल डिटेल दी जाएगी। तो दोस्तों, इस वीडियो को आपने मुकम्मल देखना है। मिलते हैं एक छोटे से इंट्रो के बाद जिसमें आपको अल्ट्रेशन की मुकम्मल डिटेल दी जाएगी, तो वीडियो मुकम्मल देखिएगा। अच्छा, तो दोस्तों आज की वीडियो बहुत ज़्यादा ख़ास है, क्योंकि इस वीडियो में हम आपको बाइक की अल्ट्रेशन वो भी अपनी हिंदको ज़बान में समझाएंगे, क्योंकि हमारे साथ मौजूद है सामा उस्ताद। इस बाइक को हमने अल्टर करना है, देखते हैं कि वो किस तरह इसकी अल्ट्रेशन के बारे में हमें बताते हैं, क्योंकि अल्ट्रेशन मुख्तलिफ किस्म की होती है। इस अल्ट्रेशन में हम सिर्फ हेड और सिलेंडर की जो चेंजिंग है वो करेंगे और इसमें क्लच प्लेट्स वगैरह डालेंगे। तो आपके सामने अभी 70cc बाइक है, इसको सामा उस्ताद किस तरह अल्टर करते हैं जो कि अपनी ज़ुबान में आपको बताएँगे, तो देखते हैं कि वो हमें किस तरह सिखाते हैं। तो उस्ताद जी, आप क्या काम कर रहे हैं और ये किस तरह इसको अल्टर करेंगे? सबसे पहले इसका गियर लीवर खोलता हूँ, उसके बाद इसका मैग्नो टापा खोलता हूँ। ठीक हो गया। ये मैग्नो टापा खोलने के बाद इसने एडनी टिकिंग जेड़े चार काबले टोपी जेड़े दा नट लगे। ठीक, नट खोलता हूँ। कार्बोरेटर तो सां लाया था, ये 1:5 था जी। इस नाल के समझ दो मोटरसाइकिल दौड़ सी 1:5 ने कार्बोरेटर लाने नाल काफ़ी ज़्यादा फर्क आना है। अच्छा, चिकाई के भी जे एक्सीलेटर ज़्यादा, जितना ज़्यादा एक्सीलेटर करना उतना ज़्यादा मजीद टुरना है। ठीक हो गया। इसने एड सिलेंडर ना काम कर सकता, एड सिलेंडर में पिस्टन वड़ा पा के मसन के सुन सामने चेक कराने सके के करने से। अच्छा, पहले नहीं दसते हुए काम कर सो ना तान दसो, आइडिया अपना शेयर नहीं करते तुसी वैसे बड़े सामने सामने ही कर सा, कोई नहीं छुपाने वाली गल है को नहीं। हाँ, जाहिर हो तो कैमरे के सामने ऐसे की गल छुप कोई नहीं सकती, पर अलग कि एकदम नहीं दसते हो, राम राम ना दसो। ये टिकी इसने टाइम ली और इसने दाना काबला लगे बोल्ट ऐसा खोलने हैं, फिर ठीक हो गया। आगे आगे उस मजीद नाल नाल दसिया ने के करने हैं। अच्छा, उस बाद इसने टिकी ने त्रै काबले नौ ने पेच ये सामने खोलो, ये बहु आराम सुकून खोलो, टाइमिंग चेक करके नो कितने आइए पहले। टाइमिंग चेक करने के मकसद अक्सर तुम काम करते हो, टाइमिंग पहले चेक करते हो यार, कि बंदा इस तरह समझता कि यार भुल ना चलो करे है, कोई यह रोला तो नहीं। एक गल नहीं होनी, टाइमिंग पहले चेक करनी चाहिए, अच्छी गल होनी है, बस ये कि हर मोटरसाइकिल आप ही टाइमिंग होती है, इस वास्ते चेक करते हो? इस वास्ते चेक करना चाहिए, हर मॉडल कोई ना कोई चेंज आया होना, इसमें पहले आप ही चेक करके नो। ठीक हो गया, ताकि बाद अगर तुसी स्टार्ट करो तो बाइक मिसिंग ना करे, यही मकसद है। बिल्कुल कंफ्यूजिंग भी नहीं होनी, मिसिंग शिसिंग भी बिल्कुल नहीं होनी। ठीक हो गया, तो ये तो बड़ा अच्छा हाल है। तो ये तुम हम ऐड का एक कड़ा काबला पे खोल दो, ये ऐड ना काबला दाना लगे इस उत्ते चोरों से जो पिछका से ना मून है, तो ऐड सिलेंडर आप उससे जोड़ना है। ठीक ठीक, टॉप टिक्की ने जो चार काबले होने उस अलावा एक काबला लगे होने। अच्छा, ऐड में यही होना है, ऐड ने मौसम यही काबले त्रै लगे होने, तो सिलेंसर होने नाल। तो इस तो बाद ऐड तो 600 से बाहर आ रहे थे। बिल्कुल ऐड से सामने ये कोई और चीज भी टैपड़ ने जड़े उते लगे ना टैपड़ करो जिस आने ये। अच्छा। खोल गनो क्योंकि तले जे सन तुसी टाके खोल सो ते वो जड़ा मसन के जरा जोर नहीं लगदा ना, ऐड पकड़ना पैसी फिर ये बांका जे बंदा वैसे इस मरु लगे लगे जितनी चीजा सी खोल सकने खोल गनो खले सो। ठीक ठीक, ते ये जे साइड दे दो बोल्ड नजर पे आंदे ना 8 दे, ये नहीं खोल सकदे हो? क्यों नहीं खोल सकदे? ये भी खोल सकने मसन ना भी खोलो, मसला तो कोई नहीं, कोई मसला नहीं, ये आराम ना खोलवाने, ये सेंटर एक्सल ना काबला है जोदा ना। अच्छा, ला किन्ने उस बाद सिलेंसरा भी तले लाई किन्ने उसकी वजह की है? बस हम ऐड खोल गया, ऐड सारे पास आजाद हो गया तो सिर्फ सिलेंसर रह गए थे। अच्छा, सिलेंसर ऐड नाल जुड़े होने से सिलेंसर भी खोलना बहुत जरूरी है, सिलेंसर खोलना लाजमी है, क्योंकि जो जो नवे नवे साढ़े दोस्त होंगे ने वो अल्ट्रेशन के बारे बड़ी खुशी नाल जानने की कोशिश करते हैं, तो उस वास्ते उन्हें नहीं पता कि यार ये बेसिक चीज़ा छोटिया मोटिया, क्योंकि असं वैसे तो वीडियो काफ़ी चीज़ा दस चुके हैं मगर फिर भी ये दसना जरूरी है, क्योंकि नया बंदा अगर अल्ट्रेशन करता है तो उस वास्ते आसानी हो जाए। बिल्कुल, सिलेंसर खोलना तो लाजमी है, उसी है देख के सामने, बाकी सारे बस ऐड आजाद है, सिर्फ सिलेंसर ना लड़े हैं, सिलेंसर लाने हैं। ठीक ठीक, उस बाद बहु आराम सुकून लैडम बार काट गिनने, कोई मसला नहीं। ठीक हो गया, तो ये इसका ऐड वैसे ईजीली निकल गया, कोई मसले की सारे बस आजाद हो गया, लाजमी गल है टाइमिंग वाली गिरारी सामने मुहे गया आगे सब कुछ है बाहर हथे जाइए। अच्छा, इस तक के काम होता टाइमिंग वाली गिरारी का? टाइमिंग वाली गिरारी इसने ऐड भी जी केम होनी, जी वाला फेरनी, जी वाला चलानी। अच्छा अच्छा, उस बाद देखो सिलेंडर में काबला दान, इस उत्ते भी चोरस पिचकास ना ऑप्शन भी आए, दानी चाबी नाल भी आए।
بالکل باہر کٹ کی دی ٹھیک ہو گیا تے اس طرح اپنا جینوئن پسٹن ہے اس طرح جینوئن پسٹن ہے مثلا اے میں اس طرح لگدا ہے کہ پسٹن بالکل مثلا فریش ہے بالکل نیا زیرو دا پسٹن ہے اور اتنا خاص ڈیمیج نہیں ہوتا صرف تھوڑا بہت کالا ہوا وہ بھی ظاہر اندر بلاسٹنگ ہوتی ہے اس تے کر بالکل پسٹن اس طرح خراب نہیں ہے ٹھیک ہے پر یہ جڑا بندہ ہے آتا ہے گڑی جڑی میری بہت زیادہ ٹور ہے جتنی ٹور سکتی ٹور ہے ٹھیک ہو گیا مثلا الٹریشن کرانا چاہتا ہے بالکل اس نے جڑا سلنڈر ہے نا اچھا میرے حساب سے یہ جینیون ہے تو یہ اس نے خراب نہ ہی کرنا چنگی گل ہے اچھا تو تسی مطلب کہ نوواں سلنڈر لانا چاہندے ہو یا کوئی سیکنڈ ہینڈ کہ اس وچ بور کرانا چاہندے ہو اے اسی ہن اس وچ کوشش کرنے ہیں 58 سلنڈر کی رلاب ونجے ٹھیک ٹھیک تے اس وچ 58 سلنڈر پا کے او اس سے بور کرا چھڑنے وڑا تے او پا چھڑنے بور تسی آستے ہو کرا چھڑنے دستے کیوں نہیں کیڑا پسٹن پاسی اے کیا بس بور کرا کے نے کوئی مسئلہ نہیں ہے وینے کرا کے نے بور چھڑنے اوتھے دسو خرادی کول بور کرا کے نے کوئی مسئلہ نہیں ٹھیک ہو گیا ٹھیک پسٹن نے لا کوڑو پسٹن نہیں پہنا رام سونل باہر آ گئی کیونکہ یہ کوئی سیز نہیں ہویا مقصد کہ اگر وہ الٹریشن کر دو کہ محسوس ہوتا ہے اگر وہ ناکام ہو جلدی تو موڑ کے اپنی چیزیں لاس ہو یا ناکام ہونے کا چانس ہی کوئی ناکام تو نہیں ہونی کسی صورت بھی بارہ لے ہوئے کہ اگر یہ بندہ الٹریشن کر کے اپنا سارا کچھ اپنا جی شوق ہے وہ پوری کر کے پھر آستے جینیون کرو تو اس کا جینیون سلنڈر پیا اسی پسٹن اگر دیکھو تو بالکل صاف ستھرا پسٹن ہے اس سے خراش کوئی بھی نہیں ٹھیک ہے تے اس دا مقصد اے کہ اگر او کالا بیچنا چاہے یا او مڑ کے واپس اسی حالت تے جانا چاہے جینیون حالت وچ کرنا چاہے اس نے سلنڈر کول پے ہو سی تے کوئی مثلا کہ اساں مزید خرچے نہیں کوئی ضرورت نہیں اپنا جینیون سلنڈر تے پسٹن نے واپس فٹ کر کے ٹھیک ہو گیا تے اس تو علاوہ اگر بیچنا چاہے تے اس دا الٹریشن دا سامان اس کو الریڈی پے دسی اگر او اس وچ زیرو دا پسٹن بور کراوے تے او اساں چلاوے جدو وی او بیچ کے نواں کنے تے اس وچ اگر او بور چارج لے ٹھیک نہیں تے وڈا بور کرا کے اساں پھر وی چلا سکدے کیا بالکل اے دیکھو راکر پہ نہ کڈنے اچھا بارہ نہ بولٹ کنو یا کوئی بھی چیز ہے جی کنو جڑی نکیلی اندر چونیاں وچ پھسے تے راکر باہر کڈ کنو ٹھیک اس بعد اے کیم ہے جڑی تسی پوچھنے پیو ٹیمنگ والی گراری نال کی چیز چلنی ہوئے لی کیم ہے جڑی گراری نال چلنی اچھا اے کیم ہوندی ہے ویسے اس دا کام کی ہوندا کیم دا اے اس کیم دے اوتے راکر ہونے جس وہ ٹائپ سکرو لگے ہونے تو والا دبانی والا حرکت کرانے چل مدد کرنی ٹھیک ہو گیا تو یہ ہوں تھی ہوں کیا کرنا لگے اس لیے اسی وال کاٹنا بھی کٹنے اچھا اس لیے وال لفٹر بھی ہونے جس پراپر جڑا اس نے ٹول ہونا باہر لے ہوئے کہ اسی بہت جلدی جی ہاں کوشش یہی کہ جلدی جلدی کام ہو جائے دوسرا یہ کہ میرے خیال میں تساں تجربہ بھی اتنا ہے کہ تسی وہ کیونکہ وال لفٹر تھوڑا ٹائم بھی زیادہ لگ جلدا اساں بٹھانا پیندا ہے بالکل اس طرح ذرا جلدی ہو جلسی اس طرح بہت جلدی ہونے بس چاہے جڑا بندہ نواں نواں کام کر سی وہ انشاءاللہ جڑا اس نے اپنا وال لفٹر اس نال کر گئی سی ٹھیک اس نے وال بھی تقریباً ٹھیک ہی لگنے بہرحال اچھا تو وال ظاہر تو وال بھی تو چینج کرنے پیسے ہوں کیا وال اس نے بڑے پاس آنا اچھا جی وال مثلا اچھی کوالٹی دے پاس ہو تے اس تو علاوہ ایڈ تے چینج کرنے ضرورت نہیں ہے سن نہیں نہیں ایڈ ہی ٹھیک ہے ایڈا کیوں نہیں جس طرح مرضی گیڈا لا کے دوبارہ کرا کے ٹھیک ہو گیا تے اے تسی او سامان الٹریشن دا جڑا تسی پیاستے ہو نہیں دستے پر اسی دے ہو کہنا ہے سامنے پھر ہی تساں کولوں کوئی مسئلہ نہیں ہن تسی بے شک دے ہو ہن اسی پانا ہی اے کڑا کوئی ٹھیک ہو گیا تے اے استاد جی جینکیٹ چنگچی دی کی سمجھو کہ اے اچھی کوالٹی دی اے اے اس دی رنگاں نے جی اس دی رنگاں نے ایس ٹی ڈی نہیں ایس ٹی ڈی تو کی مراد ہے چنگچی نے زیرو سائز میں پسٹن ہے اچھا جی فرسٹ ٹائم ہوندا پسٹن اول چنگچی نے ہاف کٹ اس تے جان بھی موٹے ہونے ٹھیک ہے اچھے ہونے اے ہونڈا نہیں جینیوئن کلچ پلیٹاں اچھا جینیوئن کلچ پلیٹ استعمال کر سو کلچ پلیٹ پریشر پلیٹ جینیوئن ہی پاسا ٹھیک ہو گیا مقصد کہ اس نال بائک دی پک بڑی اچھی بننے سی بالکل کلچ بکسے یا الٹریشن کرنے دی لوڑ کوئی نہیں بس اے پسٹن اے اس دا پسٹن ہے ویسے بڑا خوبصورت پسٹن محسوس ہو رہا ہے اور اوتے جی اے کیا لکھا ہے جی این فائیو اس تو مراد ہے چنگچی دا پسٹن تے جی این فائیو لکھا ہوا ہے یہ بالکل جی ہن دیکھ نو ہے بالکل اس نے جڑا ہے نا دو سلنڈر ہے اچھا اے 78 دا تساں نے کہدا 78 دا سلنڈر ہے ٹھیک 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 اے رنگاں پانے ٹھیک تے اے تساں نے خراد کول اے کام کروایا اس دی ویڈیو جڑی اوتے چلدی بھی ہے تے اس اوتے مقصد کہ اسی تساں نے کیڑا کیڑا کام کرایا خراد والے کولوں اس دے وچ وال پوائن اچھا تے پسٹن بور شور کرایا ٹھیک ٹھیک تے والاں دیاں گیڑا کھلی کرائی ہیں ٹھیک بڑے وال جڑے پوائنٹ مسن جتنا بڑا گیا او لوا کے تے ٹھیک ہے مسن باقی ہر شے اوتے ظاہر نظر آ رہی ہے سب کچھ یوں ہی ہے آئی ایس ایچ دے وال نے آئی ایس ایچ دے وال نے اچھے وال ہن ٹھیک ٹھیک ٹھیک
ਰਿੰਗਾਂ ਦੀ ਟਾਈਮਿੰਗ ਜਿਵੇਂ ਤੁਸੀਂ ਪਹਿਲੇ ਵੀ ਦੱਸੀ ਸਾਰੀ। ਅੱਛਾ ਅੱਛਾ, ਉਹ ਸੇਮ ਉਹੀ ਟਾਈਮਿੰਗ ਹੁੰਦੀ ਹਰ ਪਿਸਟਨ ਦੀ ਟਾਈਮਿੰਗ ਹੁੰਦੀ ਜਿਹੜਾ ਮਰਜ਼ੀ ਪਿਸਟਨ ਹੋਵੇ, 70 ਹੋਵੇ, 125 ਹੋਵੇ, ਅਲਟਰੇਸ਼ਨ ਹੋਵੇ ਜਾਂ ਨਾਰਮਲ ਹੋਵੇ। ਠੀਕ ਹੋ ਗਿਆ। ਤਾਂ ਵੈਸੇ ਤੁਸੀਂ ਅਗਰ ਦੱਸਣਾ ਚਾਹੋ ਅਸਾਂ ਮਤਲਬ ਥੋੜ੍ਹਾ ਸਾ ਈਜ਼ੀ ਕਰਨ ਵਾਸਤੇ ਕਿ ਯਾਰ ਟਾਈਮਿੰਗ ਕਿਸ ਤਰ੍ਹਾਂ ਕਰਨੀ ਚਾਹੀਦੀ, ਵੈਸੇ ਤਾਂ ਇਸ 'ਤੇ ਕੀ ਸਮਝੋ, ਕਿੰਨੇ ਕੁਝ ਤਰੀਕੇ ਨੇ, ਕਿਹੜਾ ਤਰੀਕਾ ਅੱਛਾ ਹੁੰਦਾ ਇਸ ਤੋਂ? ਇਸ 'ਤੇ ਹਰ ਬੰਦਾ ਜਿਹੜਾ ਉਸ ਨਾਲ ਤਕਰੀਬਨ ਆਪਣੀ, ਹਰ ਬੰਦੇ ਨੇ ਆਪਣੀ ਟਾਈਮਿੰਗ ਹੈ। ਅਤੇ ਠੀਕ ਹੋ ਗਿਆ। ਮੈਂ ਸਾਨੂੰ ਕੀ ਤਰੀਕਾ ਹੁਣ ਸਰ ਦੱਸਿਆ ਹੀ ਕਿ ਦੱਸਾਂ ਇਹ ਹੁਣ ਤੁਸੀਂ ਦੇਖੋ ਇਸ ਦੇ ਵਿੱਚ ਵਾਲ ਸ਼ਾਲ ਅਸਾਂ ਪਾਏ ਦੁਬਾਰਾ, ਮਤਲਬ ਇਹ ਓਵਰ ਸਾਈਜ਼ ਦੇ ਵੱਡੇ ਵਾਲ, ਓਵਰ ਸਾਈਜ਼ ਨੇ ਵਾਲ ਪਾ ਛੜੇ ਨਾਲ। ਠੀਕ, ਔਰ ਇਹ ਵੀ ISH ਕੰਪਨੀ ਦੇ ਨੇ, ਚਾਈਨਾ ਸਭ ਤੋਂ ਅੱਛੀ ਕੰਪਨੀ ਜਿਹੜੀ ਉਹ ISH ਕੰਪਨੀ ਹੈ। ਤੁਸੀਂ ਇਸ ਵਾਸਤੇ ਚੂਜ਼ ਕੀਤੇ ਨੇ ਕਿ ISH ਦੀ ਅੱਛੀ ਕੰਪਨੀ ਹੈ, ਇਸ ਵਾਸਤੇ ਤੁਸੀਂ ਕਰਾਊਨ ਵੀ ਇਸਤੇਮਾਲ ਕਰ ਸਕਦੇ? ਅਸੀਂ ਕਰਾਊਨ ਸਾਰਾ ਪਾ ਸਕਦੇ ਹਾਂ, ਪਰ ISH ਜਿੱਥੇ ਤੱਕ ਅਸੀਂ ਪਾਉਂਦੇ ਪਏ ਠੀਕ ਵੀ ਚੱਲਣਾ, ਗਿਲਾ ਨਹੀਂ ਪਿਆਣਾ। ਠੀਕ ਹੋ ਗਿਆ। ਪਿਸਟਨ ਨਹੀਂ ਲਾ ਕੇ ਇੱਕ ਸਾਈਡ ਲਾਕ ਪਹਿਲੇ ਪਾਈ ਨੇ, ਇੱਕ ਸਾਈਡ ਲਈ ਸਿਲੰਡਰ ਵਿੱਚ ਫਿੱਟ ਕਰਨੇ ਤੋਂ ਬਾਅਦ ਪਾਈ ਨੇ। ਉਸ ਦੀ ਕੀ ਵਜ੍ਹਾ, ਤੁਸੀਂ ਪਿਸਟਨ ਨਾਲ ਲਾ ਕੇ ਵੀ ਪਾ ਸਕਦੇ ਹੋ? ਉਹ ਠੀਕ ਹੈ, ਪਰ ਜਿਸ ਟਾਈਮ ਸਿਲੰਡਰ ਵਿੱਚ ਤੁਸੀਂ ਫਿੱਟ ਕਰ ਸਕੋ ਕਨੈਕਟਰ ਰਾਡ ਨੇ ਵੀ, ਜਿਹੜੀ ਪਿੰਨ ਪਾਸੋ ਉਕੜੇ ਪਾਸੋ ਪਾਸੋ ਦੋਵਾਂ ਸਾਈਡੋਂ ਲਾਕ ਪਾ ਛੱਡ ਸਕਦੇ। ਹਾਂ, ਇਹ ਵੀ ਗੱਲ ਠੀਕ ਆ। ਤੋ ਮਤਲਬ ਇਸ ਦਾ ਇਨ ਆਊਟ ਦੇਖਣਾ ਪੈਂਦਾ, ਟਾਪ? ਬਿਲਕੁਲ, ਇਸ ਨੇ ਇਨ ਆਊਟ ਦੇਖਣਾ ਪੈਣਾ, ਟਾਪ ਦੇਖਣਾ ਪੈਣਾ। ਠੀਕ ਹੋ ਗਿਆ। ਅਤੇ ਵੈਸੇ ਬੜਾ ਅੱਛਾ ਇਸ ਦਾ ਪਿਸਟਨ ਹੈ, ਔਰ ਇਸ 'ਤੇ ਰਿੰਗਾਂ ਵੀ ਅੱਛੀਆਂ ਨੇ ਕਾਫੀ। ਅਤੇ ਇਹ ਸਿਲੰਡਰ ਜਿਹੜਾ ਆਉਣਾ ਸੀ ਸੈਕਿੰਡ ਹੈਂਡ ਗਿਣ ਕੇ ਆਏ ਹਾਂ, ਅਤੇ ਇਸ ਤਰ੍ਹਾਂ ਸਫਾਈ ਸਫਾਈ ਅੱਛੀ ਕਰਕੇ ਕਰ ਸਕਦੇ। ਠੀਕ ਹੋ ਗਿਆ। ਅੱਛਾ, ਇਹ ਇਸ ਤਾਂ ਕਨੈਕਟਿੰਗ ਰਾਡ ਤੁਸੀਂ ਨਹੀਂ ਚੇਂਜ ਕਰਨਾ, ਇਸ ਤਾਂ ਕੀ ਸਮਝੋ ਜੀ, ਉਹ ਵੀ ਜ਼ਰੂਰੀ ਹੈ। ਇਹ ਨਵੀਂ ਗੱਡੀ, ਇਸ ਤਾਂ ਕਨੈਕਟਰ ਰਾਡ ਚੇਂਜ ਕਰਨ ਦੀ ਲੋੜ ਹੀ, ਕਨੈਕਟਰ ਰਾਡ ਠੀਕ ਹੈ, ਅਤੇ ਪਿਸਟਨ ਜਿਹੜਾ ਅਸੀਂ ਹੁਣ ਵਾਪਸ ਫਿੱਟ ਕਰਨੇ ਆ, ਦੇਖ ਕੇ ਉਹਨੂੰ ਤੁਸੀਂ ਇਹਨੇ ਲਾਕ ਦੂਆ ਪਾਓ, ਲਾਕ ਦੂਆ ਇੱਥੇ ਆਣ ਕੇ ਪੈਣਾ, ਉੱਥੇ ਹੀ ਪਾਇਆ ਹੋਣਾ, ਅਤੇ ਪਿੰਨ ਕਿੰਝ ਵੇਚ ਪਾਵਾਂ। ਹਾਂ, ਇਹ ਵੀ ਗੱਲ ਤੁਸੀਂ ਠੀਕ ਆ। ਅਤੇ ਮਤਲਬ ਇਤਿਹਾਸ ਦੇ ਤੌਰ 'ਤੇ ਜਿਹੜਾ ਇਹ ਅੱਛੀ ਗੱਲ ਹੈ ਕਿ ਤੁਸੀਂ ਪਿੰਨ ਪਹਿਲੇ ਪਾ ਕੇ, ਤੁਸਾਂ ਪਤਾ ਸੀ ਕਿ ਯਾਰ ਮੈਂ ਇਹੀ ਸਾਈਡ ਅੰਦਰ ਕਰਨੀ ਹੈ। ਲਾਕ ਤੁਸੀਂ ਦੂਈ ਸਾਈਡ ਨੇ ਜਿਹੜਾ ਉਹ ਪਹਿਲੇ ਪਾ ਕੇ ਨਾ, ਫਿਰ ਜਿਸ ਸਾਈਡ ਤੁਸੀਂ ਬਹਿ ਕੇ ਕੰਮ ਕਰਨੇ ਪਏ ਉਹਦੇ ਟਾਪ ਜਿਹੜਾ ਉਹ ਪਤਾ ਲੱਗਣਾ, ਸਿੱਧਾ ਪੁੱਠਾ ਪਿਸਟਨ ਨਾਲ ਪਤਾ ਲੱਗਣਾ। ਇਹ ਸਿਲੰਡਰ ਨਾਲ ਜੈਨ ਹੈ। ਅੱਛਾ, ਦੇਖ ਨਾ, ਇਸ ਨਾਲ ਗੈਸਕਟ ਵੀ ਆਤੇ ਹੋਏ, ਉਹੀ ਚੀਜ਼ ਨਹੀਂ ਨਹੀਂ, ਇਹ ਗੈਸਕਟ ਨਹੀਂ, ਇਹ ਜੈਨ ਹੈ, ਗੈਸਕਟ ਇਸ ਤੋਂ ਉੱਤੇ ਹੋਣੀ। ਅੱਛਾ, ਇਹ ਸਿਲੰਡਰ ਦਾ ਜੈਨ, ਇਹ ਸਿਲੰਡਰ ਨਾਲ ਜੈਨ, ਇਹ ਗੱਤੇ ਨਾਲ ਜੈਨ। ਠੀਕ ਠੀਕ, ਇਹ ਸਿਲੰਡਰ ਦਾ ਰਕਸੀ ਹੈ ਇਹ। ਵੈਸੇ ਇਹ ਖੁਦ ਵੀ ਜਿਹੜਾ ਇਹ ਤੁਸੀਂ ਦੱਸ ਰਹੇ ਹੋ, ਇਹ ਮਤਲਬ ਚਿੰਚੀ ਦਾ ਹੀ ਇਸ ਤਰ੍ਹਾਂ 70 cc ਜਾਂ 125 cc ਦਾ ਵੀ ਲੱਗ ਸਕਦਾ ਜੈਨ ਜਾਂ ਨਹੀਂ ਲੱਗਦਾ? ਨਹੀਂ ਨਹੀਂ, ਇਹ ਚਿੰਚੀ ਨਾਲ ਜੈਨ ਹੁਣ ਤਾਂ ਪਾਇਆ ਕਿ ਪਿਸਟਨ ਨਾਲ ਜਿਹੜਾ ਅੰਦਰੋਂ ਕਿਰਾ ਵੱਡਾ ਹੋ ਗਿਆ, ਪਿਸਟਨ ਨਾਲ ਜਿਹੜਾ ਜਿੱਥੇ ਪਿਸਟਨ ਨੇ ਚੱਲਣਾ ਉਹ ਏਰੀਆ ਵੱਡਾ ਹੋ ਗਿਆ, ਪਿਸਟਨ ਵੱਡਾ ਹੋ ਗਿਆ, ਅਤੇ ਇਸ ਨੂੰ ਚਿੱਟੇ ਜੈਨ ਜਿਹੜੇ ਚਿੰਚੀ ਨਾਲ ਜਿਹੜੇ ਜੈਨ ਉਹ ਹੀ ਪਾਉਂਦੇ, ਉਹ ਮੋਟੇ ਨਾਲੇ ਪ੍ਰੈਸ਼ਰ ਜ਼ਿਆਦਾ ਹੋਏ ਸੀ ਅਤੇ ਮੋਟੇ ਜੈਨ ਇਸ ਵਿੱਚ ਕੰਮ ਕਰ ਸਕਦੇ, ਪਤਲੇ ਜੈਨ ਜਿਹੜੇ ਉਹ ਨਹੀਂ ਕੰਮ ਕਰਨੇ। ਠੀਕ ਹੋ ਗਿਆ, ਸਮਝ ਗਿਆ ਕਿ ਯਾਰ ਉਹ ਤੁਸਾਂ ਨੇ ਜ਼ਾਹਰ ਪ੍ਰੈਸ਼ਰ ਬਹੁਤ ਜ਼ਿਆਦਾ ਉਜਲ ਸੀ, ਬਲਾਸਟ ਬਹੁਤ ਜ਼ਿਆਦਾ ਉਜਲ ਸੀ, ਪਿਕ ਬਹੁਤ ਅੱਛੀ ਉਜਲ ਸੀ, ਉਸ ਵਾਸਤੇ ਤੁਸਾਂ ਨੇ ਜਿਹੜਾ ਕਿ ਇਹ ਕੰਮ ਕੀਤਾ ਕਿ ਇਸ ਦੀ ਆਪਣੀ ਓਰੀਜਨਲ ਜੈਨਕਟ ਪਾਈ। ਬਿਲਕੁਲ। ਇਹ ਤੁਸੀਂ ਆਇਲ ਜਿਹੜਾ ਪਾ ਰਹੇ ਹੋ, ਇਸ ਦੀ ਕੀ ਵਜ੍ਹਾ? ਇਹ ਆਇਲ ਤਾਂ ਪਾਉਂਦੇ ਹਾਂ ਸਿਲੰਡਰ ਵਿੱਚ ਪਾਉਣੇ ਟਾਈਮ, ਇੱਕ ਤਾਂ ਰਿੰਗ ਡਿੰਗੀ ਨਹੀਂ ਹੋਣੀ। ਅੱਛਾ, ਦੂਆ ਹੈ ਜਿਵੇਂ ਨਵੀਆਂ ਰਿੰਗਾਂ ਨੇ ਸਿਲੰਡਰ ਵਿੱਚ ਪਾਸਾਂ 'ਤੇ ਆਇਲ ਸ਼ੈਲ ਲੱਗੇ ਹੋਏ ਸੀ ਜ਼ਰਾ, ਬਿਲਕੁਲ ਇੱਕ ਤਾਂ ਪਾਣੀ ਜੀ ਈਜ਼ੀ ਹੋ ਜਾਣਾ, ਦੂਆ ਹੋਏ ਗਏ ਰਿੰਗਾਂ ਆਇਲ ਮਿਲ ਜਾਣਾ, ਅਤੇ ਥੋੜ੍ਹੀ ਦੇਰ ਉਹ ਚੱਲਣੇ 'ਚ ਤਾਂ ਆਇਲ ਜਿੰਨੀ ਦੇਰ ਨਹੀਂ ਚੱਲਣਾ, ਜਿੰਨੀ ਦੇਰੀ ਆਇਲ ਚੜ੍ਹਸੀ ਛੜਸੀ ਤਾਂ ਤੋਂ ਨਿਜ਼ਾਮ ਚੱਲ ਪੈਣਾ ਇਸ। ਠੀਕ ਹੋ ਗਿਆ। ਮਕਸਦ ਕਿ ਅਗਰ ਤੁਸੀਂ ਆਇਲ ਨਾ ਪਾਓ ਇਸ ਜਗ੍ਹਾ 'ਤੇ, ਤਾਂ ਉਹ ਆਇਲ ਪੰਪ ਜਾਓ ਅਤੇ ਆਇਲ ਆਉਣੇ ਤੱਕ ਵੀ ਉਹ ਪਿਸਟਨ ਤੋਂ ਫਰਕ ਲੱਗ ਸਕਦਾ, ਫਰਕ ਲੱਗ ਸਕਦਾ, ਬਿਲਕੁਲ ਉਸ ਤੋਂ ਬਚਣੇ ਤੁਸੀਂ ਇਹ ਕੰਮ ਕਰ ਰਹੇ ਹੋ? ਬਿਲਕੁਲ, ਅਸੀਂ ਮਸਲ ਕਿ ਪਹਿਲੀ ਪਾ ਛੜੋ ਆਇਲ, ਅੱਛੀ ਗੱਲ ਹੈ। ਠੀਕ ਹੋ ਗਿਆ। ਅਤੇ ਆਇਲ ਤੁਸੀਂ ਕੀ ਸਮਝੋ, ਕਿਹੜੀ ਕੰਪਨੀ ਦਾ ਆਇਲ ਬਿਹਤਰ ਸੀ ਇਸ ਵਿੱਚ ਤੁਸੀਂ ਸ਼ੈਲ ਪਾ ਰਹੇ ਹੋ? ਇਸ ਤੋਂ ਇਲਾਵਾ ਤੁਸੀਂ ਕੀ ਆਖਦੇ ਹੋ, ਤੁਸੀਂ ਇਤਨਾ ਅਰਸਾ ਕੰਮ ਕੀਤਾ, ਕੀ ਸਮਝੋ ਕਿਹੜਾ ਆਇਲ ਅੱਛੀ ਕੰਪਨੀ ਦਾ? ਆਇਲ ਕੋਈ ਵੀ ਜਿਹੜਾ ਹੈ ਜੈਨੂਅਨ ਤੁਸੀਂ ਪਾਓ, ਜੈਨੂਅਨ ਆਇਲ ਕੁਛ ਵੀ ਕਰੋ, ਜੈਨੂਅਨ ਆਇਲ ਕੋਈ ਵੀ ਪਾਉਂਦੇ ਹੋ ਅਤੇ ਅੱਛਾ ਪਾਸੋ, ਬ੍ਰਾਂਡ ਨਾਲ ਜਿਹੜਾ ਵੀ ਆਇਲ ਹੋ ਸੀ ਉਹ ਅੱਛਾ ਹੀ ਹੋ ਸੀ। ਜੋ ਓਲਡਾ ਐਟਲਸ ਹੈ, ਸ਼ੈਲ ਹੈ, ਜ਼ੇਕਲਨ ਆਇਲ ਹੈ, ਐਵੋਲੀਨ ਹੈ, ਜੈਨੂਅਨ ਆਇਲ ਕੋਈ ਵੀ ਪਾਓ ਤੁਸੀਂ, ਠੀਕ ਹੈ, ਕੋਈ ਮਸਲਾ ਨਹੀਂ। ਮਸਲ ਜ਼ਾਹਿਰ ਜਿਹੜੀ ਵੀ ਕੰਪਨੀ ਰਜਿਸਟਰਡ ਕੰਪਨੀ ਇਤਨਾ ਖਰਚਾ ਕਰਦੀ ਹੈ, ਅਤੇ ਉਸ 'ਤੇ ਆਇਲ 'ਚ 19-20 ਦਾ ਹੀ ਫਰਕ ਹੋ ਸਕਦਾ, ਉਹ ਵੀ ਕੰਪਨੀ ਦੇ ਆਇਲ 'ਚ ਫਰਕ ਨਹੀਂ ਹੋ ਸਕਣਾ, ਰੇਟ ਉੱਤੇ ਤਲੇ ਮਿਲ ਸਕਣ ਬਸ, ਇਹ ਇਸ ਨੀ ਗੋਟ ਪਾਈ ਵੱਡੀ। ਅੱਛਾ ਅੱਛਾ, ਗੋਟ ਪਾ ਕੇ ਸੋਚਣਾ, ਬਾਕੀ ਤਕਰੀਬਨ ਐਡ ਸਿਲੰਡਰ ਨਾਲ ਕੰਮ ਸਾਰਾ ਉਸਾਂ ਦੇਖਿਆ ਹੀ। ਠੀਕ ਹੋ ਗਿਆ, ਬਸ ਸ਼ਾਰਟਕੱਟ ਸੋਚਦੇ ਹਾਂ। ਅੱਛਾ, ਇਹ ਮਸਲ ਸਸਤੀ ਅਲਟਰੇਸ਼ਨ ਹੈ, ਅਤੇ ਇਸ ਵਿੱਚ ਮੋਟਰਸਾਈਕਲ ਬਹੁਤ ਜ਼ਿਆਦਾ ਫਰਕ ਪਿਆ ਜੁਲਸੀ ਪੈਕੇਜ, ਕੀ ਸਮਝਦੇ ਹੋ? ਇਹ ਮਸਲ ਕਿ ਜਿਤਨੇ ਅਪ ਮਾਡਲ ਮੋਟਰਸਾਈਕਲ ਹਨ ਇਹਨਾਂ ਜੇ ਅਲਟਰੇਸ਼ਨ ਇਹ ਵੀ ਬਹੁਤ ਕਾਫੀ ਹੈ, ਸੋਚਦੇ ਅਪ ਮਾਡਲ ਜਿਤਨੇ ਮੋਟਰਸਾਈਕਲ ਵੀ ਉਹਨਾਂ ਸੇ ਅਲਟਰੇਸ਼ਨ ਇਹ ਹੀ ਬਹੁਤ ਹੈ। ਠੀਕ ਹੋ ਗਿਆ। ਅਤੇ ਇਹ ਤੁਸੀਂ ਹੁਣ ਐਡ ਰੱਖਿਆ ਮੋਏ ਕਿ, ਅਤੇ ਐਡ ਹੁਣ ਤੁਸੀਂ ਤਿਆਰ ਕਰ ਸੋ? ਬਿਲਕੁਲ, ਐਡ ਤਿਆਰ ਕਰ ਸਕਦਾ। ਇਸ ਨੇ ਪਹਿਲੇ ਅਸਾਂ ਵਾਲ ਪਾਣੀ, ਵਾਲ ਪਾਣੀ ਤੋਂ ਬਾਅਦ ਵਲਸੀਲਾ ਪਾਈਆਂ, ਵਲਸੀਲਾ ਪਾਣੀ ਤੋਂ ਬਾਅਦ ਸਪਰਿੰਗ ਪਾਏ, ਸਪਰਿੰਗਾਂ ਦੇ ਉੱਤੇ ਵਾਲ ਕਟੋਰੀਅਨ, ਵਾਲ ਕਟੋਰੀਅਨ ਦੇ ਉੱਤੇ ਕਟਰਨ। ਠੀਕ, ਫਿਰ ਉਸ ਤੋਂ ਬਾਅਦ ਅਸੀਂ ਸਾਂ ਬਿਲ
ਤੁਸੀਂ ਕੈਮਰੇ ਸਿਰਫ ਇੱਕ ਸਾਈਡ ਦੱਸੀ ਵਾਲ ਨੂੰ ਪਾਣੀ ਦੀ ਅਤੇ ਸਪਰਿੰਗ ਸਪਰਿੰਗ ਹਰ ਚੀਜ਼ ਤਲੇ ਵਾਲ ਸੀ ਨਾ ਪਾ ਕੇ ਉੱਤੇ ਸਪਰਿੰਗ ਪਾ ਕੇ ਉਸ ਤੋਂ ਉੱਤੇ ਉਸਦੀ ਕੁਆਟਰ ਵਗੈਰਾ ਰੱਖ ਕੇ ਤੁਸੀਂ ਟਾਈਟ ਕਰ ਸੁਣਿਆ ਅਤੇ ਇਹ ਜਿਹੜਾ ਤੁਸੀਂ ਰੱਖ ਰਹੇ ਹੋ ਤੁਸੀਂ ਥੋੜ੍ਹੀ ਦੇਰ ਪਹਿਲੇ ਨਾ ਦੱਸਿਆ ਅੱਛਾ ਕੇਮ ਗਰਾਰੀ ਇਹ ਰਾਕਰਾਂ ਵਾ ਜਿਹੜਾ ਨਾ ਫਿਰ ਗੱਲ ਹੋਈ ਰਾਕਰ ਜਿਹੜੇ ਇਸ ਸਾਹਮਣੇ ਰਾਕਰ ਪਾਏ ਰਾਕਰ ਇਹ ਵਾਲ ਆ ਦਬਾਉਣੇ ਜੇ ਅਸੀਂ ਕੇਮ ਗਰਾਰੀ ਮਦਦ ਕਰਨੀ ਕੇਮ ਗਰਾਰੀ ਟੈਮਕ ਚੈਨ ਨਾਲ ਫਿਰਨੀ ਟੈਮਕ ਚੈਨ ਨਾਲ ਫਿਰ ਅਗੂ ਜਿਹੜੀ ਗਰਾਰੀ ਲੱਗੀ ਕੇਮਾਂ ਫਿਰਨੀ ਫਿਰ ਕੇਮ ਅਗੂ ਰਾਕਰਾਂ ਉੱਤੇ ਤਲੇ ਕਰਨੀ ਫਿਰ ਰਾਕਰਾਂ ਨੇ ਅਗਰ ਟੈਪਰ ਸਕਰੂ ਲੱਗੇ ਫਿਰ ਟੈਪਰ ਸਕਰੂ ਵਾਲਾਂ ਵਾਲਾ ਟੈਪਰ ਸਕਰੂ ਐਡਜਸਟ ਹੁੰਦੇ ਨੇ ਜਿਸ ਟਾਸਨ ਟੈਪਰ ਲੂਜ਼ ਹੋ ਗਏ ਬਿਲਕੁਲ ਟੈਪਰ ਇੱਥੋਂ ਹੀ ਐਡਜਸਟ ਹੁੰਦੇ ਠੀਕ ਹੋ ਗਿਆ ਅਤੇ ਇਹ ਜਿਹੜੇ ਰਾਕਰ ਤੁਸੀਂ ਆਖਦੇ ਹੋ ਇਸ ਦਾ ਕੋਈ ਹੋਰ ਵੀ ਨਾਂ ਹੁੰਦਾ ਉਹ ਜ਼ਰਾ ਬੜਾ ਇੰਟਰਸਟਿੰਗ ਜਿਹਾ ਨਾਮ ਤੁਸੀਂ ਦੱਸਣਾ ਚਾਹੋਗੇ ਨਹੀਂ ਇਹ ਸਾ ਰਾਕਰ ਹੀ ਆਖੋ ਕਿਉਂ ਉਹ ਸਾਡੀ ਆਪਣੀ ਜ਼ਬਾਨਾਂ 'ਚ ਨਾਂ ਹੈ ਫਿਰ ਵੀ ਦੱਸ ਚੜੋ ਕੋਈ ਮਸਲਾ ਨਹੀਂ ਜ਼ਰਾ ਇੰਟਰਟੇਨਮੈਂਟ ਹੋ ਸੀ ਐਸਾ ਬਸ ਤੋਤੇ ਹੀ ਆਖਦੇ ਅੱਛਾ ਤੋਤੇ ਆਖਦੇ ਨੇ ਇਹ ਵੈਸੇ ਮਕੈਨਿਕਾਂ ਦੀ ਵੈਸੇ ਜ਼ਬਾਨ ਵੀ ਬੜੀ ਇੰਟਰਸਟਿੰਗ ਹੁੰਦੀ ਹੈ ਕਿ ਉਹਨਾਂ ਨੇ ਆਪਣੇ ਹਿਸਾਬ ਦੇ ਨਾਂ ਰੱਖਿਆ ਹੁੰਦਾ ਜਿਸ ਜਿਸ ਦੀ ਸ਼ਕਲ ਹੁੰਦੀ ਉਸ ਤਰ੍ਹਾਂ ਉਸ ਨਾਂ ਰੱਖ ਕੇ ਆਪਣਾ ਆਪਣਾ ਕੰਮ ਹੋਣਾ ਹੈ ਕਿ ਵਾਹ ਜੀ ਵਾਹ ਕੀ ਬਾਤ ਇਹ ਟਿੱਕੀ ਲਾਉਂਦੇ ਹਾਂ ਅਸੀਂ ਵਾਪਸ ਨੇ ਤਲੇ ਜੈਨ ਉਹ ਜੈਨ ਰੱਖਿਆ ਟਿੱਕੀ ਨੇ ਦੋ ਕਾਬਲੇ ਨੱਠ ਨੇ ਲਾ ਛੋੜੋ ਠੀਕ ਐਡ ਮੁਕੰਮਲ ਤਿਆਰ ਕਰਕੇ ਕੋਸ਼ਿਸ਼ ਕਰਨੇ ਫਿੱਟ ਕਰਾਂ ਅੱਛਾ ਅਤੇ ਵੈਸੇ ਦੇਖਿਆ ਚਲੋ ਤਾਂ ਉਸਤਾਦ ਜੀ ਇਤਨਾ ਮੁਸ਼ਕਿਲ ਕੰਮ ਨਹੀਂ ਅਗਰ ਬੰਦਾ ਦਿਮਾਗ ਰੱਖਣੇ ਵਾਲਾ ਹੋਵੇ ਸਿੱਖਣ ਦੀ ਕੋਸ਼ਿਸ਼ ਕਰੇ ਤਾਂ ਇਤਨਾ ਮੁਸ਼ਕਿਲ ਕੰਮ ਨਹੀਂ ਇੱਕ ਛੋਟਾ ਜਿਹਾ ਇੱਕ ਸਿੰਗਲ ਪਿਸਟਨ ਦਾ ਇੰਜਨ ਹੈ ਅਤੇ ਅਸਾਂ ਵੈਸੇ ਸਿੱਖਣਾ ਇਤਨਾ ਮੁਸ਼ਕਿਲ ਕੰਮ ਨਹੀਂ ਤੁਸੀਂ ਕੀ ਸਮਝੋ ਕਿ ਕਿਤਨੇ ਅਰਸੇ 'ਚ ਇੱਕ ਅੱਛਾ ਬੰਦਾ ਸਿੱਖ ਸਕਦਾ ਇਹ ਕੰਮ ਇਹ ਕੋਈ ਵੀ ਬੰਦਾ ਉਸਨੇ ਆਪਣੇ ਤੱਕ ਅੱਛਾ ਅੱਛਾ ਅਗਰ ਜਲਦੀ ਸਿੱਖਣੇ ਨਹੀਂ ਉਸਾਂ ਸ਼ੌਕ ਹੀ ਕਮੀ ਨਹੀਂ ਸ਼ੌਕ ਨਾਲ ਸਿੱਖ ਸੀ ਜਲਦੀ ਸਿੱਖ ਸੀ ਐਵੇਂ ਟਾਈਮ ਜ਼ਾਇਆ ਕਰ ਸੀ ਕੋਈ ਫਾਇਦਾ ਨਹੀਂ ਇਹ ਗੈਸਕਿਟ ਹੈ ਜੀ ਦੇਖ ਕੇ ਨੂੰ ਤੁਸੀਂ ਇਹ ਗੈਸਕਿਟ ਹੈ ਜੀ ਇਹ ਗੈਸ ਇਸਦੀ ਸ਼ਕਲ ਤਾਂ ਸੇਮ ਹੁੰਦੀ ਉਸਤਾਦ ਜੀ ਫਰਕ ਹੁੰਦਾ ਨਹੀਂ ਨਹੀਂ ਇਸ 'ਚ ਇਸ ਨਾਲ ਜਿਹੜਾ ਤਲੇ ਤੁਸੀਂ ਦੇਖ ਲਓ ਨਾ ਇੱਕ ਸੁਰਾਖ ਇਸਨੇ ਉਤਲੀ ਸਾਈਡ ਵੀ ਆਏ ਆ ਕੱਟ ਅਤੇ ਤਰਲੀ ਸਾਈਡ ਸੁਰਾਖ ਬਣੇ ਨਾਲੇ ਲੋਹੇ ਨਾਲ ਜੈ ਨੇ ਉਹ ਗੱਤੇ ਨਾਲ ਜੈ ਨੇ ਇਸ ਗੈਸਕਿਟ ਆਖਦੇ ਉਸ ਜੈਨ ਆਖਦੇ ਨੇ ਠੀਕ ਹੋ ਗਿਆ ਅਤੇ ਇਹ ਲੋਹੇ ਦਾ ਰੱਖਣ ਦਾ ਕੀ ਮਕਸਦ ਹੈ ਇਸ ਨਾਲ ਪ੍ਰੈਸ਼ਰ ਹੋ ਗਿਆ ਜ਼ਿਆਦਾ ਅੱਛਾ ਅਤੇ ਚਿੰਗਚੀ ਵਾਲਾ ਪ੍ਰੈਸ਼ਰ ਹੋ ਗਿਆ ਅਤੇ ਹੁਣ ਜੈਨ ਵੀ ਅਸੀਂ ਉਹ ਭਾਰੇ ਲਈ ਪਾਉਂਦੇ ਹਾਂ ਅਤੇ ਤਾਂ ਕਿ ਜਲਦੀ ਲੀਕ ਨਾ ਕਰੇ ਆਇਲ ਪ੍ਰੈਸ਼ਰ ਨਾ ਲੀਕ ਕਰੇ ਠੀਕ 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 ਮਸਲ ਕਿ ਹਰ ਚੀਜ਼ ਤੁਸੀਂ ਨੇ ਅੱਛੀ ਕੁਆਲਿਟੀ ਦੀ ਪਾਣੀ ਤਾਂ ਕਿ ਕਿਸੇ ਵੀ ਟਾਈਮ 'ਤੇ ਜਿਹੜਾ ਇਹ ਤੁਸਾਂ ਦੀ ਅਲਟਰੇਸ਼ਨ ਮਸਲਾ ਨਾ ਕਰੇ ਅਗਰ ਤੁਸੀਂ ਰਸਤੇ 'ਚ ਮੋਟਰਸਾਈਕਲ ਦੌੜਾਉਣੀ ਹੈ ਰੇਸ ਹੀ ਕਿਹੜੇ ਲਾਉਣੀ ਪਿਆ ਚਲੇ ਤੁਸਾਂ ਅਤੇ ਤੁਸੀਂ ਇਹ ਨਾ ਹੋ ਕੇ ਯਾਰ ਖਰਾਬ ਹੋ ਰਸਤੇ 'ਚ ਉਸ ਵਾਸਤੇ ਬਿਹਤਰ ਹੈ ਕਿ ਹਰ ਚੀਜ਼ ਅੱਛੀ ਕੁਆਲਿਟੀ ਦੀ ਪਾਓ ਅਤੇ ਇਹ ਵੈਸੇ ਅੱਛੀ ਅਲਟਰੇਸ਼ਨ ਹੈ ਔਰ ਸਿੰਪਲ ਅਲਟਰੇਸ਼ਨ ਇਤਨਾ ਖਰਚਾ ਵੀ ਨਹੀਂ ਹੁੰਦਾ ਤੁਸਾਂ ਐਟ ਦੀ ਐਂਡ ਸਾਨੂੰ ਅਲਟਰੇਸ਼ਨ ਕਰ ਰਹੇ ਸਾਂ ਇਸਦਾ ਰੇਟ ਵੀ ਦੱਸਾਂ ਕਿਤਨੇ ਪੈਸਿਆਂ 'ਚ ਇਹ ਅਲਟਰੇਸ਼ਨ ਮੁਕੰਮਲ ਹੋਈ ਇਸ ਦੀ ਮਜ਼ਦੂਰੀ ਕਿਤਨੀ ਸਮਾਨ ਦੇ ਕਿਤਨੇ ਪੈਸੇ ਨੇ ਅਤੇ ਬਹਰਲ ਇਹ ਉਸਤਾਦ ਲੱਗੇ ਨੇ ਆਪਣਾ ਐਡ ਜੋੜਨੇ ਉਸਤਾਦ ਇੱਕ ਸੈਕਿੰਡ ਵਾਸਤੇ ਵੀ ਨਹੀਂ ਰੁਕਦੇ ਪਏ ਉਹਨਾਂ ਪਤਾ ਕਿ ਦਸਤੀ ਤਿਆਰ ਕਰਨਾ ਅਤੇ ਗਾਹਕ ਦੇ ਹਵਾਲੇ ਕਰਨਾ ਅਤੇ ਆਪਣੇ ਪੈਸੇ ਕਿੰਨੇ ਨੇ ਕੀ ਸਮਝਦੇ ਉਸਤਾਦ ਜੀ ਬਸ ਕੁਝ ਇੰਝ ਸਮਝ ਕੇ ਨੂੰ ਹੁਣ ਚੀਜ਼ ਤੁਸੀਂ ਆਖਦੇ ਹੋ ਬਹਰਲ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜਾ ਕਸਟਮਰ ਵੀ ਆਵੇ ਜਿਹੜਾ ਬੰਦਾ ਵੀ ਆਵੇ ਉਸ ਦਾ ਬਗੈਰ ਟਾਈਮ ਜ਼ਾਇਆ ਕੀਤੇ ਉਸ ਦਾ ਕੰਮ ਹੋ ਜਾਵੇ ਠੀਕ ਹੋ ਗਿਆ ਠੀਕ ਹੋ ਗਿਆ ਅਤੇ ਇਹ ਹੁਣ ਤੁਸੀਂ ਇਸ ਦੀ ਐਡ ਦੀ ਟਿੱਕੀ ਲਾਉਣ ਲੱਗੇ ਹੋ ਬਿਲਕੁਲ ਇਸ ਦੀ ਐਡ ਦੀ ਟਿੱਕੀ ਵਾਪਸ ਲਾ ਛੁਣਾ ਅੱਛਾ ਅਤੇ ਉਸਤਾਦ ਜੀ ਹੁਣ ਤੁਸੀਂ ਨੇ ਟਿੱਕੀ ਲਾ ਛੁੜੀ ਹੈ ਇਸ ਤੋਂ ਬਾਅਦ ਤੁਸੀਂ ਹੁਣ ਅਗਲਾ ਇਸ 'ਤੇ ਕਾਬਲੇ ਸ਼ਬਲੇ ਟਾਈਟ ਕਰ ਸੋ ਟਿੱਕੀ ਦੇ ਟਿੱਕੀ ਨਹੀਂ ਵਾਰਸ਼ਲ ਪਿੱਤੋਲ ਵਾਲੀ ਸਾਰੇ ਪਹਿਲੇ ਲਾਉਣੀ ਸਲੰਸਰ ਵਾਲੀ ਸਾਈਡ ਉਸ ਤੋਂ ਬਾਅਦ ਇਸਨੇ ਜਿਹੜੀਆਂ ਆਪਣੀ ਜਿਹੜੀ ਇਸਨੇ ਵਾਰਸ਼ਲਾਂ ਤਰੈ ਉਹ ਉੱਤੇ ਲਾਉਣੀਆਂ ਵਾਪਸ ਆਪਣੀ ਜਗ੍ਹਾ ਉਸ ਤੋਂ ਬਾਅਦ ਤੁਸੀਂ ਸਾਂ ਟਾਈਟ ਕਰ ਛੋੜ ਸੋ ਬਸ ਬਸ ਟਿੱਕੀ ਚਿੱਕੀ ਨੇ ਚਵੇ ਕਾਬਲੇ ਲਾ ਕੇ ਅਤੇ ਉਸ ਤੋਂ ਬਾਅਦ ਕਰਾਸ ਹੀ ਟਿੱਕੀ ਨੇ ਕਾਬਲੇ ਟਾਈਟ ਕਰ ਛੋੜੋ ਕਰਾਸ ਹੀ ਕੀ ਮਤਲਬ ਇੱਕ ਤਰਲਾ ਕਾਬਲਾ ਕਰੋ ਇੱਕ ਉਤਲਾ ਕਾਬਲਾ ਟਾਈਟ ਕਰੋ ਇਸ ਨਾਲ ਇਸ ਤਰ੍ਹਾਂ ਜ਼ਰਾ ਸਹੀ ਹੋਣਾ ਅੱਛਾ ਹੋਣਾ ਅੱਛਾ ਮਸਲ ਇੱਕ ਸਾਈਡ ਦਾ ਤਰਲਾ ਦੂਈ ਸਾਈਡ ਦਾ ਉਤਲਾ ਉੱਪਰਲੀ ਸਾਈਡ ਵਾਲਾ ਮੁਖਾਲਫ ਸਿਮਤ ਵਿੱਚ ਬਿਲਕੁਲ ਕਰਾਸ ਹੀ ਟਾਈਟ ਕਰਨੇ ਚਾਹੀਦੇ ਸਹੀ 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 ਉਸ ਤੋਂ ਬਾਅਦ ਹੁਣ ਅਗਲਾ ਤੁਸਾਂ ਦਾ ਕੀ ਕੰਮ ਰਹਿ ਗਿਆ ਹੁਣ ਤੁਸੀਂ ਅਗਲਾ ਕਿਸ ਚੀਜ਼ ਦਾ ਕੰਮ ਕਰ ਸਕਦੇ ਇਸ ਦੀ ਹੁਣ ਟੈਮਿੰਗ ਕਰਨੇ ਆ ਅਤੇ ਇਸਨੀ ਟੈਮੋਂਗ ਵਾਲੀ ਗਰਾਰੀ ਹੈ ਦੇਖ ਕੇ ਉਹਨੂੰ ਟੈਮੋਂਗ ਬਿਲਕੁਲ ਟਾਪ 'ਤੇ ਆਣ ਕੇ ਕਰਨੀ ਪਿਸਟਨ ਵੀ ਟਾਪ ਦੇਵੇ ਜਿਹੜੀ ਟੈਮੋਂਗ ਵਾਲੀ ਗਰਾਰੀ ਨੇ ਹੈਗੇ ਨੁਕਤੇ ਉਹ ਵੀ ਟਾਪ ਦੇਵੇ ਜਿਹੜਾ ਹੈਡ ਨੇ ਉੱਤੇ ਜਿਹੜਾ ਕੱਢ ਬਣੇ ਹੈ ਇਸ ਕੱਟ ਨੇ ਬਿਲਕੁਲ ਸਾਹਮਣੇ ਰੱਖਣਾ ਉਸਤਾਦ ਜੀ ਪਿਸਟਨ ਦੇ ਇਸ 'ਤੇ ਅੰਦਰ ਚਲਾ ਗਿਆ ਉਸ ਨਾਲ ਤੁਸੀਂ ਕਿੰਨੀ ਟਾਪ 'ਤੇ ਕਰ ਸਕੋ ਪਿਸਟਨ ਪਹਿਲੇ ਟਾਪ 'ਤੇ ਆਉਂਦੇ ਆ ਨਾ ਮੈਗਨੋ ਟਾਪ 'ਤੇ ਆਉਂਦੇ ਆ ਟੀ ਨਾਲ ਸਾਹਮਣੇ ਪਿਸਟਨ ਟਾਪ 'ਤੇ ਆਣਗੇ ਤੁਸੀਂ ਪਤਾ ਲੱਗ ਪੈਣਾ ਜਿਹੜਾ ਟਾਪ 'ਤੇ ਆਏ ਹੈ ਫਿਰ ਮੈਗਨੋ ਤਾਂ ਛੇੜਨੇ ਨਹੀਂ ਫਿਰ ਟੈਮੋਂਗ ਟਾਪ 'ਤੇ ਕਰਕੇ ਉਸ ਤੋਂ ਬਾਅਦ ਅਸੀਂ ਪੱਤਰੀ ਲਾ ਕੇ ਉੱਤੇ ਇਸਨੇ ਤਰੇ ਬੋਲਟ ਵਾਪਸ ਲਾ ਛੋੜੋ ਠੀਕ ਹੋ ਗਿਆ ਮਕਸਦ ਕਿ ਹੁਣ ਪਿਸਟਨ ਜ਼ਰੇ ਸਾਹਮਣੇ ਨਹੀਂ ਅਸੀਂ ਮੈਗਨੇਟ ਤੋਂ ਫਿਰ ਸਾਨੂੰ ਪਿਸਟਨ ਆਟੋਮੈਟਿਕ ਟਾਪ 'ਤੇ ਆਉਂਦਾ ਮੈਗਨੇਟ ਤੋਂ ਪਿਸਟਨ ਪਹਿਲੇ ਟਾਪ 'ਤੇ ਆਉਂਦੇ ਇੱਕ ਵਾਰੀ ਟਾਪ 'ਤੇ ਆ ਕੇ ਪਿਸਟਨ ਤੱਲੇ ਬਹਿਣਾ ਇੱਕ ਵਾਰੀ ਟਾਪ 'ਤੇ ਆ ਕੇ ਉੱਤੇ ਬਹਿਣਾ ਠੀਕ ਹੋ ਗਿਆ ਠੀਕ ਹੋ ਗਿਆ
ਤੇ ਉਸ ਤੋਂ ਬਾਅਦ ਤੁਸੀਂ ਇਹ ਟਾਈਮਿੰਗ ਗਰਾਰੀ ਜਿਹੜੀ ਇਸ ਤੇ ਬੋਲਟ ਜਿਹੜੇ ਹਨ ਉਸ ਟਾਈਟ ਕਰ ਸਕਦੇ ਫੁੱਲ ਬਿਲਕੁਲ ਇਸਨੇ ਬੋਲਟ ਟਾਈਟ ਕਰ ਕੇ ਉਸ ਤੋਂ ਬਾਅਦ ਇਸਨੇ ਟੈਪਰ ਐਡਜਸਟ ਕਰ ਸਾਂ ਅੱਛਾ ਵੈਸੇ ਟੈਪਰ ਐਡਜਸਟ ਕਰ ਸੋ ਵੀ ਬੜਾ ਇੱਕ ਇੰਟਰਸਟਿੰਗ ਜੀ ਚੀਜ਼ ਹੈ ਕਾਫੀ ਸਾਰੇ ਲੋਕ ਪੁੱਛਦੇ ਨੇ ਯਾਰ ਇਹ ਟੈਪਰ ਕਿਸ ਤਰ੍ਹਾਂ ਸੈੱਟ ਹੁੰਦੇ ਕਿਉਂਕਿ ਟੈਪਰ ਬੜੀ ਖਾਸ ਚੀਜ਼ ਹੁੰਦੀ ਹੈ ਟੈਪਰ ਜ਼ਿਆਦਾਤਰ ਫਿਲਰ ਗੇਜ ਨਾਲ ਸਹੀ ਜਿਹੜੇ ਸਹੀ ਐਡਜਸਟ ਹੁੰਦੇ ਫਿਲਰ ਗੇਜ ਨਾਲ ਆਉਂਦੇ ਠੀਕ ਠੀਕ ਸਾਡਾ ਜਿਹੜਾ ਹੁਣ ਅੰਦਾਜ਼ਾ ਹੀ ਇਤਨਾ ਕੋ ਗਿਆ ਕਿ ਅਸੀਂ ਫਿਲਰ ਗੇਜ ਦੀ ਜ਼ਰੂਰਤ ਨਹੀਂ ਅਸੀਂ ਹੱਥੇ ਨਾਲ ਹੀ ਕਰ ਲੈਂਦੇ ਹਾਂ ਅੱਛਾ ਅਤੇ ਕੋਈ ਆਪਣੇ ਅੰਦਾਜ਼ਾ ਦੱਸ ਲਓ ਇੱਕ ਨਵਾਂ ਬੰਦਾ ਜਾਂ ਕੋਈ ਵੀ ਬੰਦਾ ਅਗਰ ਲਾਵੇ ਤਾਂ ਇੱਕ ਉਸਦੇ ਜ਼ਹਿਨ 'ਚ ਆਈਡੀਆ ਹੋਵੇ ਕਿਸ ਤਰ੍ਹਾਂ ਕਿਤਨਾ ਰੱਖਣਾ ਹੁੰਦਾ ਬਸ ਇਤਨਾ ਕੁ ਹੋਵੇ ਕਿ ਉਤਲਾ ਜਿਹੜਾ ਠੜਾ ਵਾ ਜਿਹੜਾ ਇਨਲੈਟ ਨਾਲ ਜਿਹੜਾ ਵਾਲ ਹੈ ਉਤਲਾ ਜਿਹੜਾ ਟੈਪੋਡ ਹੈ ਉਸ ਬਿਲਕੁਲ ਪਲੇ ਮੌਸਮ ਕਿ ਨਾ ਹੋਣੇ ਬਰਾਬਰ ਹੋਵੇ ਅਤੇ ਤਰਲੇ ਜਾਂ ਹਲਕੀ ਜਿਹੀ ਪਲੇ ਹੋਵੇ ਅੱਛਾ ਉਤਲੇ 'ਚ ਘੱਟ ਹੋਣੀ ਚਾਹੀਦੀ ਤਰਲਾ ਗਰਮ ਹੋਣਾ ਉਤਲਾ ਠੰਡਾ ਹੋਣਾ ਉਸ ਬਾਅਦ ਕਾਰਬੋਰੇਟਰ ਇਸ ਨਾਲ ਲੈਣੇ ਕੋਈ ਫਰਕ ਨੀ ਪੈਣਾ ਇਸ ਪਰ ਕਾਰਬੋਰੇਟਰ ਪਹਿਲੇ ਹੀ ਲਾ ਕੇ ਚੈੱਕ ਕਰਕੇ ਕੋਈ ਫਰਕ ਨੀ ਪਿਆ ਮਾਮੂਲੀ ਫਰਕ ਪਿਆ ਜ਼ਿਆਦਾ ਨੀ ਅੱਛਾ ਜਿਤਨਾ ਚਾਹੀਦਾ ਉਤਨਾ ਫਰਕ ਨੀ ਪਿਆ ਹਲਕਾ ਫੁਲਕਾ ਮਾਮੂਲੀ ਫਰਕ ਪੈ ਗਿਆ ਪਰ ਸਹੀ ਫਰਕ ਨੀ ਪਿਆ ਠੀਕ ਹੋ ਗਿਆ ਉਸ ਬਾਅਦ ਇਸਨੇ ਸਾਰੇ ਕਾਬਲੇ ਸ਼ਾਬਲੇ ਇੱਕ ਵਾਰੀ ਆਪਣੀ ਤਸੱਲੀ ਇਸੇ ਦੁਬਾਰਾ ਚੈੱਕ ਕਰ ਗਏ ਅੱਛਾ ਤਾਂ ਕਿ ਕੋਈ ਕਾਬਲੇ ਲੂਜ਼ ਨਾ ਰਹੇ ਪ੍ਰੈਸ਼ਰ ਲੀਕ ਨਾ ਹੋਵੇ ਜਾਂ ਕੋਈ ਆਇਲ ਵਗੈਰਾ ਲੀਕ ਨਾ ਕਰੇ ਇਸ ਵਾਸਤੇ ਤੁਸੀਂ ਇਹ ਟਾਈਟ ਕਰਦੇ ਹੋ ਬਿਲਕੁਲ ਉਸ ਬਾਅਦ ਇਹ ਟਿੱਕੀ ਗੋਲ ਲਈ ਇਸਨੇ ਉੱਤੇ ਧਿਆਨ ਰੱਖੀ ਟਿੱਕੀ ਗੋਲ ਲਈ ਵਾਪਸ ਲਾ ਦਾਣਾ ਲੰਮਾ ਬੋਲਟ ਪਰਲੇ ਪਾਸੇ ਠੀਕ ਹੋ ਗਿਆ ਇਹ ਵੀ ਐਡ ਦੀ ਟਿੱਕੀ ਅਸੀਂ ਵੀ ਟਾਈਟ ਕਰਨਾ ਜ਼ਰੂਰੀ ਹੈ ਅਤੇ ਉਸ ਤੋਂ ਬਾਅਦ ਤੁਸਾਂ ਦਾ ਇਹ ਤਕਰੀਬਨ ਟੈਪਰ ਹੀ ਸੈੱਟ ਹੋ ਗਏ ਨੇ ਟਿੱਕੀ ਵੀ ਲੱਗ ਗਈ ਤਕਰੀਬਨ ਐਡ ਅਤੇ ਸਿਲੰਡਰ ਦਾ ਕੰਮ ਮੁਕੰਮਲ ਹੋ ਗਿਆ ਅਤੇ ਤੁਸਾਂ ਦਾ ਸਿਰਫ ਮੇਰਾ ਪਲੱਗ ਰਹਿ ਗਿਆ ਅਤੇ ਪਲੱਗ ਤੁਸੀਂ ਹੁਣ ਇਸ ਦਾ ਨਵਾਂ ਲਾ ਸਕੋ ਕਿ ਹੱਥੋਂ ਐਨ ਜੀ ਕੇ ਦਾ ਲਾਉਣਾ ਚਾਹੀਦਾ ਕੋਈ ਚਾਈਨਾ ਕੰਪਨੀ ਦਾ ਲਾਉਣਾ ਚਾਹੀਦਾ ਕਿਹੜਾ ਪਲੱਗ ਅੱਛਾ ਹੁੰਦਾ ਜ਼ਿਆਦਾਤਰ ਅਸੀਂ ਜਿੱਦ ਤੱਕ ਮੈਂ ਵੀ ਚਲਾਉਣਾ ਐਨ ਜੀ ਕੇ ਨਾ ਪਲੱਗ ਜਿਹੜਾ ਜੈਨੂਅਨ ਐਨ ਜੀ ਕੇ ਨਾ ਪਲੱਗ ਉਹ ਠੀਕ ਚੱਲਣਾ ਉਸ ਮਿਸਿੰਗ ਘੱਟ ਹੈ ਜਿਹੜਾ ਫਾਲਟ ਐਨ ਜੀ ਕੇ ਨਾ ਪਲੱਗ ਜੇ ਫਾਲਟ ਕੱਟ ਪਿਆ ਨੇ ਅਤੇ ਅਸੀਂ ਐਨ ਜੀ ਕੇ ਨਾ ਹੀ ਲਾਉਂਦੇ ਹਾਂ ਮਕਸਦ ਕਿ ਜ਼ਿਆਦਾ ਅਗਰ ਰਨਿੰਗ ਚਾਹੀਦੀ ਹੋਵੇ ਘੜੀ ਘੜੀ ਚੇਂਜ ਨਾ ਕਰਨਾ ਚਾਹੋ ਤਾਂ ਉਸ ਵਾਸਤੇ ਤੁਸੀਂ ਚਾਹੀਦਾ ਕਿ ਐਨ ਜੀ ਕੇ ਦਾ ਜੈਨੂਅਨ ਪਲੱਗ ਲਾਓ ਥੋੜ੍ਹਾ ਜਿਹਾ ਮਹਿੰਗੇ ਆਮ ਪਲੱਗ ਕੋਲੋਂ ਬਰਲ ਉਹ ਅੱਛਾ ਇਹ ਹੁਣ ਉਸ ਬਾਅਦ ਸਾਹਮਣੇ ਗੱਡੀ ਸਟਾਰਟ ਹੋ ਗਈ ਅਤੇ ਇਸ ਗੱਡੀ ਹੁਣ ਬਿਲਕੁਲ ਰੇਸ ਨਹੀਂ ਦੇਣੀ 5-35 ਮਿੰਟ ਦੇ ਦਰਮਿਆਨ ਸਰ ਬਿਲਕੁਲ ਰੇਸ ਨਹੀਂ ਦੇਣੀ ਸਰ ਸਲੋ ਜਿਤਨਾ ਜਿਤਨੀ ਇਸਨੇ ਰਨਿੰਗ ਕਰ ਸਕਦੇ ਕਰੋ ਜਿਤਨੀ ਰਨਿੰਗ ਕਰ ਸੋ ਉਤਨਾ ਤੁਸੀਂ ਅੱਛਾ ਬਿਹਤਰ ਹੈ ਅੱਛਾ ਮਸਲ ਰਨਿੰਗ ਜਿਤਨੀ ਕਰ ਸੋ ਉਤਨਾ ਬਿਹਤਰ ਹੋ ਸੀ ਹੈ ਗੱਡੀ ਹੁਣ ਵੀਲ ਬਾਈ ਬਿਲਕੁਲ ਸਟਾਰਟ ਹੋ ਗਈ ਅਤੇ ਇਸ ਤੋਂ ਹੁਣ ਅਸੀਂ ਕਲਾਈ ਸਾਈਡ ਖੋਲ੍ਹਣੀ ਕਲਾਈ ਪਲੇਟਾਂ ਜੋ ਕਿ ਤੁਸੀਂ ਦੱਸਿਆ ਇਹ ਰਾਊਂਡਾਂ ਜੀਆਂ ਪਾਣੀਆਂ ਠੀਕ ਹੋ ਅਸੀਂ ਕਲਾਈ ਪਲੇਟਾਂ ਪਾਉਣੀਆਂ ਅਸੀਂ ਸਾਰੇ ਤੋਂ ਪਹਿਲੇ ਕਿੱਕ ਲਾਉਣੀ ਸਲੰਸਰ ਜੋ ਕਿ ਉਸ ਨਾਲ ਪਹਿਲੀ ਲੱਸੇ ਕਿੱਕ ਲਾਉਣੀ ਉਸ ਬਾਅਦ ਇਸ ਨਾਲ ਪੈਦਾਨ ਖੋਲ੍ਹਣਾ ਪੈਦਾਨ ਖੋਲ੍ਹ ਕੇ ਕਲਾਈ ਸਾਈਡ ਨਾਲ ਟਾਪਾ ਲਾਉਣਾ ਅੱਛਾ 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 ਅਤੇ ਵੈਸੇ ਇਸ ਮੋਟਰਸਾਈਕਲ ਦਾ ਤੁਸੀਂ ਅਗਰ ਜੈਨ ਦੇਖੋ ਕਲਾਈ ਸਾਈਡ ਤਾਂ ਬਿਲਕੁਲ ਜੈਨੂਅਨ ਜੈਨ ਲੱਗ ਰਿਹਾ ਜੈਨੂਅਨ ਜੈਨ ਲੱਗੇ ਬਿਲਕੁਲ ਇੱਕ ਲਾਈ ਵੈਕਸੀਨ ਟਿੱਕੀ ਨੇ 4 ਪੇਚ ਅੱਛਾ ਅੱਛਾ ਸਭ ਖੋਲ੍ਹਣੇ ਆ ਐਮਰ ਪਿਸ਼ਕਾਸ ਨੇ ਸਭ ਖੋਲ੍ਹ ਸਭ ਬਿੱਟ ਲਾਈ ਚੋਰਸ ਠੀਕ ਠੀਕ ਇਸ ਨਾਲ ਇਹ ਹੋਣਾ ਪੇਜ ਵੀ ਖਰਾਬ ਨਹੀਂ ਹੋਣਾ ਅਤੇ ਮੌਸਮ ਕਿ ਜਿਹੜਾ ਜੈਨੂਅਨ ਸਕਰੂ ਹੋਣਾ ਉਹ ਵੀ ਬਾਅਦ ਵਿੱਚ ਠੀਕ ਹੋ ਗਿਆ ਅਤੇ ਇਸ 'ਤੇ 4 ਟੋਟਲ ਸਕਰੂ ਨੇ ਜਿਹੜੇ ਤੁਸੀਂ ਖੋਲ੍ਹ ਸੋ ਅਤੇ ਬਿਲਕੁਲ ਨਵੇਂ ਲੱਗ ਰਹੇ ਨੇ ਔਰ ਇਤਨੇ ਡੈਮੇਜ ਨਹੀਂ ਹੋਏ ਮੌਸਮ ਮਹਿਸੂਸ ਹੀ ਹੁੰਦਾ ਕਿ ਪਹਿਲੀ ਦਫ਼ਾ ਖੋਲ੍ਹਦਾ ਬਿਲਕੁਲ ਗੱਡੀ ਮੌਸਮ ਸਾਹਮਣੇ ਆਪ ਮਾਡਲ ਗੱਡੀ ਹੈ ਬਸ ਜਿਹੜਾ ਬੰਦਾ ਚਲਾਉਣਾ ਹੋਇਆ ਉਹ ਵਾਸਤੇ ਮੈਂ ਸਪੀਡ ਜ਼ਿਆਦਾ ਬਣਾ ਕੇ ਦਿਓ ਸੀ ਮੈਂ ਘੱਟ ਸਪੀਡ ਲੱਗਣੀ ਮੇਰੇ ਇਸੇ ਸਪੀਡ ਘੱਟ ਹੈ ਠੀਕ ਹੈ ਇਸ ਮਰੋ ਅਸਾਂ ਗੱਡੀ ਹੁਣ ਆਲਟਰ ਕੀਤੀ ਸਾਰੀ ਅੱਛਾ ਅਤੇ ਕਲਾਈ ਬਕਸਿੰਗ ਟਿੱਕੀ ਲਾਈ ਸੁਣ ਸਾਹਮਣੇ ਹੁਣ ਦੇਖ ਲਓ ਇਸ ਤੋਂ ਬਾਅਦ ਇਸਨੇ ਗੋਟੀ ਤੇ ਰਾਡ ਗਏ ਮੈਗਨੂਟ ਚਾਬੀ ਹੈ ਇਸ ਨਾਲ ਅਸਾਂ ਮੈਗਨੂਟ ਪਕੜ ਸਾ ਕਲਾਈ ਬਕਸਾ ਖੋਲ੍ਹੇ ਆਸਾਨੀ ਹੋ ਸੀ ਉਰਲੀ ਸਾਈਡ ਨੂੰ ਮੈਗਨੂਟ ਪਕੜਿਆ ਉਰਲੀ ਸਾਈਡ ਨੂੰ ਨਟ ਖੋਲ੍ਹਿਆ ਇਸ ਦੀ ਕੀ ਵਜ੍ਹਾ ਜੀ ਮੈਗਨੇਟ ਤੁਸੀਂ ਉਧਰੋਂ ਪਕੜਿਆ ਕਲਚ ਤੁਸੀਂ ਇਧਰੋਂ ਵੀ ਖੋਲਦੇ ਹੋ ਇਹ ਕ੍ਰੈਂਕ ਸ਼ਾਫਟ ਹੈ ਨਾ ਜੀ ਅੱਛਾ ਇਹ ਮੈਗਨੇਟ ਤੇ ਕਲਚ ਬਕਸਾ ਜਿਹੜਾ ਉਹ ਆਪਸ ਚ ਜੁੜੇ ਇੱਕ ਸ਼ਾਫਟ ਨਾਲ ਜੁੜੇ ਇੱਕ ਸ਼ਾਫਟ ਨਾਲ ਕਨੈਕਟਰ ਰਾਡ ਵਾਲੀ ਜਿਹੜੀ ਸ਼ਾਫਟ ਹੈ ਕ੍ਰੈਂਕ ਸ਼ਾਫਟ ਹੈ ਉਸ ਨਾਲ ਹੀ ਜੁੜੇ ਠੀਕ ਹੋ ਗਿਆ ਠੀਕ ਹੋ ਗਿਆ ਉਸ ਤੋਂ ਬਾਅਦ ਇਹ ਕਲਚ ਬਕਸੇ ਨਾਲ ਪੁਲਰ ਹੈ ਇਸ ਉੱਤੇ ਕਲਚ ਬਕਸਾ ਰੱਖਿਆ ਅੱਛਾ ਉੱਤੇ ਕਲਚ ਬਕਸੇ ਨਾਲ ਆਪਣਾ ਨਟ ਲਸਾਂ ਠੀਕ ਠੀਕ ਤੇ ਲਾਕ ਕੱਢਿਆ ਹੁਣ ਅੱਛਾ ਲਾਕ ਕੱਢਣ ਦੇ ਬਾਅਦ ਅਸੀਂ ਮਾਰਸਾਂ ਤੱਲੇ ਇਸ ਦੀਆਂ ਪੁਰਾਣੀਆਂ ਕਲਾਈ ਪੇਟ ਪ੍ਰੈਸ਼ਰ ਪਲੇਟ ਇਸ ਦੀਆਂ ਅਸਾਂ ਤੱਲੇ ਕੱਢ ਛੁੜੀ ਠੀਕ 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 ਵੈਸੇ ਪੁਰਾਣੀਆਂ ਵੀ ਕਿਤੇ ਕੰਮ ਨਹੀਂ ਆ ਸਕਦੀਆਂ ਉਸਤਾਦ ਜੀ ਕਿਤੇ ਚੱਲ ਸਕਦੀਆਂ ਨੇ ਨਹੀਂ ਯਾਰਾ ਜੀ ਪੁਰਾਣੀਆਂ ਬੰਦਾ ਕਿਉਂ ਚਲਾਵੇ ਜਿਹੜਾ ਇਤਨਾ ਖਰਚਾ ਵਗੈਰਨਾ ਉਹ ਪੁਰਾਣੀ ਕਲਾਈ ਪਲੇਟ ਪ੍ਰੈਸ਼ਰ ਪਲੇਟ ਕਿਉਂ ਪਾਸੀ ਇਹ ਇਸਤੇਮਾਲ ਨਹੀਂ ਹੋ ਸਕਦੀਆਂ ਇਹ ਸਾੜੀ ਗਈਆਂ ਇਸਤੇਮਾਲ ਹੋਣੀ ਤੁਸੀਂ ਪਾਓ ਕੰਮ ਕਰ ਸੋਨ ਪਰ ਜਾਂ ਕਿੱਕ ਫਰੀ ਹੋਵੇ ਸੀ ਅੱਛਾ ਜਾਂ ਅਸੀਂ ਸੀ ਗੇਅਰ ਪਾਸੋ ਅਤੇ ਗੇਅਰ ਕੱਢਣੇ ਟਾਈਮ ਮਸਤੀ ਕਰਨ ਲੱਗ ਛਿਕਾਈ ਤਾਂ ਕਰੋ ਹੀ ਨਹੀਂ ਲੱਗੀ ਕਿਉਂ ਸਾੜੀ ਰੰਗ ਉਤਨਾ ਕਾਲਾ ਇਹ ਰੰਗ ਇਸ ਨਾਲ ਆਇਲ ਗੰਦਾ ਪਾਣੀ ਦੀ ਵਜ੍ਹਾ ਤੋਂ
ਆਇਲ ਜਿਹੜਾ ਚੱਲ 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 ਇਹ ਸਾਫ਼ ਨਵੀਂ ਕਲਾਈ ਪਲੇਟ ਚੈੱਕ ਕਰ ਲਈ ਨਵੀਂ ਇਤਨੀ ਸਾਫ਼ ਹੁੰਦੀ ਤਾਂ ਬਿਲਕੁਲ ਵਾਕਈ ਸੜੀ ਜੀ ਬਹੁਤ ਜ਼ਿਆਦਾ ਸਮਾਲ ਚੱਲੇ ਸੜਵੇ ਨਹੀਂ ਇਹ ਹੁਣ ਦੋ ਕਲਾਈ ਪਲੇਟਾਂ ਬਿਲਕੁਲ ਨਵੀਆਂ ਕਲਾਈ ਪੇਪਰ ਪ੍ਰੈਸ਼ਰ ਪਲੇਟ ਦੋਏ ਠੀਕ ਠੀਕ ਇਹ ਤੁਸੀਂ ਦੇਖ ਕੇ ਹੁਣ ਸਾਨੂੰ ਸਾਹਮਣੇ ਇਹਨਾਂ ਦੋਵਾਂ ਦਾ ਮਵਾਜ਼ਨਾ ਕਰਕੇ ਵੀ ਦੱਸਦੇ ਹੋ ਤੁਸੀਂ ਬਿਲਕੁਲ ਇਹ ਹੁਣ ਅਸੀਂ ਦੇਖ ਲਓ ਕਲੀਅਰ ਹੋ ਗਿਆ ਜਿੰਨੇ ਸਾਡੇ ਵਿਊਵਰਸ ਨੇ ਉਹ ਅਗਰ ਚੀਜ਼ਾਂ ਦੇਖਣ ਤਾਂ ਉਹਨਾਂ ਵਾਜ਼ੇ ਫਰਕ ਮਹਿਸੂਸ ਹੋ ਸੀ ਅਸਲ ਨਵੀਂ ਕਲੱਚ ਪਲੇਟ ਕਿਸ ਤਰ੍ਹਾਂ ਦੀ ਹੁੰਦੀ ਅਤੇ ਯੂਜ਼ ਹੋਈ ਦੀ ਪੁਰਾਣੀ ਕਲੱਚ ਪਲੇਟ ਕਿਸ ਤਰ੍ਹਾਂ ਹੁੰਦੀ ਬਿਲਕੁਲ ਤੁਸੀਂ ਹੁਣ ਪ੍ਰੈਸ਼ਰ ਪਲੇਟ ਵੀ ਦੇਖ ਲਓ ਸਾਨੂੰ ਸਾਹਮਣੇ ਪਈ ਜੀ ਠੀਕ ਹੋ ਗਏ ਠੀਕ ਹੋ ਗਏ ਅਤੇ ਅਕਸਰ ਗਾਹਕ ਜਿਹੜੇ ਹੁੰਦੇ ਨੇ ਉਹ ਥੋੜ੍ਹਾ ਆਖਦੇ ਨੇ ਯਾਰਾ ਜੀ ਕਿੱਥੇ ਖਤਮ ਹੋਈ ਜੀ ਚੱਲ ਸੀ ਇਹ ਉਹ ਅਤੇ ਉਸ ਵਾਸਤੇ ਤੁਸੀਂ ਇਹ ਕਿ ਯਾਰਾ ਵਾਜ਼ੇ ਹੋ ਗਿਆ ਕਿ ਯਾਰ ਇਹ ਖਰਾਬ ਹੋਈ ਜਾਂਦੀ ਇਹ ਕੀ ਚੀਜ਼ ਤੁਸੀਂ ਕੱਢੀ ਹੋ ਇਸ ਨੇ ਆਇਲ ਪੰਪ ਵਾਲੀ ਜਾਲੀ ਹੈ ਮਿਸਾਲ ਜਿਸ ਤਰ੍ਹਾਂ ਏਅਰ ਫਿਲਟਰ ਹੈ ਉਸ ਤਰ੍ਹਾਂ ਇਹ ਆਇਲ ਵਾਲਾ ਫਿਲਟਰ ਹੈ ਜਿਹੜਾ ਆਇਲ ਪੰਪ 'ਤੇ ਕਚਰਾ ਵਹਿਣ ਤੋਂ ਡੱਕਣਾ ਆਇਲ ਪੰਪ ਵਾਲਾ ਕੋਈ ਨੁਕਸਾਨ ਨਹੀਂ ਹੋਣਾ ਇੱਕ ਲਾਈ ਸਾਈਡ ਨਾਲ ਜੈਨ ਹੈ ਸਲਾਨੇ ਦੋਵਾਂ ਪਾਸੋਂ ਡਾਵਲਾਂ ਜੇ ਸਲਾ ਜਿਹੜਾ ਫਿਰ ਇਸਨੀ ਕਲਾਈ ਪਲੇਟ ਪਾਈ ਥੱਲੇ ਇਸਨੀ ਪ੍ਰੈਸ਼ਰ ਪਲੇਟ ਜੇ ਕਲਾਈ ਚਲੀ ਸੰਭਲੀ ਉਹ ਥੱਲੇ ਪਈ ਪ੍ਰੈਸ਼ਰ ਪਲੇਟ ਉਸ ਤੋਂ ਬਾਅਦ ਉੱਤੇ ਇਸਨੇ ਅਸਾਂ ਆਇਲ ਪਾਇਆ ਆਇਲ ਪਾਉਣ ਦਾ ਕੀ ਮਕਸਦ ਹੈ ਤੁਸੀਂ ਆਇਲ ਨਾ ਪਾਓ ਤੇ ਮਸਲਾ ਹੱਲ ਨਹੀਂ ਹੋ ਸਕਦਾ ਆਇਲ ਨਾ ਪਾਓ ਮਸਲਾ ਨਹੀਂ ਪਰ ਇਹ ਵੇ ਕਿ ਆਇਲ ਪਾ ਕੇ ਲਾਉਂਦੇ ਹਾਂ ਅਸੀਂ ਕਲਾਈ ਪਲੇਟ ਪ੍ਰੈਸ਼ਰ ਪਲੇਟ ਆਇਲ ਪਾ ਕੇ ਲਾਉਂਦੇ ਹਾਂ ਗੱਡੀ ਸਟਾਰਟ ਹੋ ਸੀ ਆਇਲ ਚੜ ਸੀ ਉੱਤੇ ਉਧਰੋਂ ਇਸ ਤੋਂ ਬਾਅਦ ਕਲਾਈ ਸੈਡਲ ਟਾਪ ਵਿੱਚ ਹੋ ਕੇ ਕਲਾਈ ਬਕਸੇ ਦਾ ਸੀ ਟਾਈਮ ਲੱਗਦਾ ਸੀ ਬਿਲਕੁਲ ਸਰ ਫਿਰ ਕਲਾਈ ਪਲੇਟਾਂ ਫਰਕ ਨਹੀਂ ਲੱਗਣਾ ਪਹਿਲੇ ਸਾਰ ਆਇਲ ਵਿੱਚ ਪਏ ਹੋਏ ਤਾਰ ਹੋਏ ਅੱਛੀ ਗੱਲ ਹੋ ਜੀ ਇਹ ਹੁਣ ਕਲਾਈ ਪਲੇਟ ਸਭ ਫੇਰ ਕੇ ਚੈੱਕ ਕਰਕੇ ਦੀ ਕੰਮ ਠੀਕ ਵੀ ਕਰਨੀ ਮਤਲਬ ਠੀਕ ਹੈ ਉਸ ਬਾਅਦ ਉਸਨੇ ਪੁਲਰ ਨੇ ਉੱਤੇ ਜਿਹੜਾ ਨਟ ਲਾਈ ਸਭ ਵਾਪਸ ਖੋਲਿਆ ਠੀਕ ਠੀਕ ਨਟ ਵਾਪਸ ਖੋਲ ਕੇ ਉਸਨੇ ਇਹ ਤੁਸੀਂ ਦੇਖ ਲਓ ਕਲਾਈ ਬਕਸਾ ਮੁਕੰਮਲ ਹੈ ਮੁਕੰਮਲ ਕਲਾਈ ਬਕਸਾ ਹੈ ਬਸ ਕਲੱਚ ਪਲੇਟਾਂ ਪੈ ਗਈਆਂ ਅੱਛੀਆਂ ਜੈਨੂਅਨ ਕਲੱਚ ਪਲੇਟਾਂ ਪਾਸ ਹੁਣ ਸਿਰਫ ਫਿਟਿੰਗ ਕਰਨੀ ਹੈ ਕਲਾਈ ਬਕਸਾ ਮੁਕੰਮਲ ਹੋ ਗਿਆ ਪਲੇਟਾਂ ਪੈ ਗਈਆਂ ਉਸ ਬਾਅਦ ਕਲੱਚ ਨਾ ਬੁਸ਼ ਹੈ ਜਿਹੜਾ ਪਹਿਲੇ ਸਾਂ ਕੱਢਿਆ ਵਾਪਸ ਮੋੜ ਕੇ ਇਸਨੇ ਅੱਛੀ ਤਰ੍ਹਾਂ ਸਫਾਈ ਕਰਕੇ ਇਸਨੇ ਵਾਪਸ ਮੋੜ ਕੇ ਲਾ ਛੋੜੋ ਠੀਕ ਹੋ ਗਿਆ ਠੀਕ ਹੋ ਗਿਆ ਅਤੇ ਇਹ ਹੁਣ ਮਕਸਦ ਕਿ ਕਲੱਚ ਬਕਸਾ ਇਤਨਾ ਮੁਸ਼ਕਿਲ ਨਹੀਂ ਹੁੰਦਾ ਕੰਮ ਕੋਈ ਵੀ ਮੁਸ਼ਕਿਲ ਨਹੀਂ ਬੰਦਾ ਹੈ ਸਿਰਫ ਧਿਆਨ ਕਰੇ ਥੋੜ੍ਹਾ ਜਿਹਾ ਕੋਈ ਮੁਸ਼ਕਿਲ ਕੰਮ ਨਹੀਂ ਠੀਕ ਹੋ ਗਿਆ ਅਤੇ 70 ਬਾਈਕ ਕੋਈ ਵੀ 70 ਮੋਟਰਸਾਈਕਲ ਹੈ ਉਸਨਾਂ ਕੰਮ ਤਾਂ ਬਿਲਕੁਲ ਮੁਸ਼ਕਿਲ ਹੈ ਹੀ ਨਹੀਂ ਕਿਉਂਕਿ ਸਿੰਗਲ ਪਿਸਟਨ ਹੈ ਨਾ ਸਿੰਗਲ ਪਿਸਟਨ ਇੰਜਨ ਹੈ ਇਤਨਾ ਹੋਣਾ ਵੀ ਨਹੀਂ ਚਾਹੀਦਾ ਔਰ ਕੋਈ ਵੀ ਬੰਦਾ ਤੁਸੀਂ ਕਿਹਾ ਤੋਂ ਧਿਆਨ ਨਾਲ ਸਿੱਖੇ ਤਾਂ ਕਿੰਨੀ ਜਲਦੀ ਸਿੱਖ ਸਕਦਾ ਮੇਰੇ ਹਿਸਾਬ ਵਿੱਚ ਅਗਰ ਸਹੀ ਧਿਆਨ ਨਾਲ ਸਿੱਖੇ ਅਗਰ ਸਹੀ ਤਰ੍ਹਾਂ ਇੱਕ ਦੋ ਤਰੇ ਵਾਰੀ ਵੀਡੀਓ ਦੇਖੇ ਸਹੀ ਗੌਰ ਨਾਲ ਦੇਖੇ ਅਤੇ ਇੱਕ ਵਾਰੀ ਅਸੀਂ ਨਾਲ ਕੰਮ ਕਰੇ ਤੁਸੀਂ ਕੰਮ ਆ ਵੀ ਲੈਣਾ ਚਾਹੀਦਾ ਠੀਕ ਹੋ ਗਿਆ ਕਿਉਂਕਿ ਇਤਨਾ ਮੁਸ਼ਕਿਲ ਕੰਮ ਨਹੀਂ ਇਸੀ ਵਾਸਤੇ ਅਸਾਂ ਨੇ ਆਸਾਨ ਕੀਤਾ ਹਰ ਬੰਦੇ ਵਾਸਤੇ ਸਾਡੇ ਮਕਸਦ ਸਿਰਫ ਇਹ ਵੀ ਕਿ ਯਾਰ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ ਇਹ ਵੀ ਇੱਕ ਸਦਕਾ ਜਾਰੀ ਹੈ ਔਰ ਇਸ ਮਕਸਦ ਵਾਸਤੇ ਅਸੀਂ ਇਹ ਚੀਜ਼ ਕਰਨੇ ਹਾਂ ਬਾਕੀ ਅਸਾਂ ਦਾ ਪਬਲਿਸਿਟੀ ਆ ਉਸ ਤਰ੍ਹਾਂ ਦਾ ਇਤਨਾ ਜ਼ਹਿਨ ਨਹੀਂ ਚਲੋ ਉਹ ਅਲਰਜੀ ਦਿੰਦੇ ਨੇ ਉਹ ਬਿਹਤਰ ਅੱਛੀ ਚੀਜ਼ ਹੈ ਪਰ ਮੇਨ ਮਕਸਦ ਸਾਡਾ ਇਹ ਵੀ ਕਿ ਲੋਕਾਂ ਇਨਫੋਰਮੇਸ਼ਨ ਦੇਣੀ ਕਿ ਇਹ ਚੀਜ਼ ਇਤਨੀ ਮੁਸ਼ਕਿਲ ਨਹੀਂ ਬਹੁਤ ਆਸਾਨ ਹੈ ਅਤੇ ਬਾਕੀ ਤੁਸੀਂ ਨੇ ਕਲੱਚ ਬਕਸਾ ਮੁਕੰਮਲ ਹੋ ਗਿਆ ਕਲੱਚ ਬਕਸੇ ਨਟ ਐਡ ਕਰ ਛੁੜਿਆ ਤੇ ਹੁਣ ਉੱਤੇ ਇਸਨੇ ਵਾਪਸ ਜਿਹੜੇ ਸਕਰੂ 4 ਪੇਜ ਇਸਨੇ ਅਸਾਂ ਜਿਹੜੇ ਖੋਲੇ ਨੂੰ ਵਾਪਸ ਲਾ ਛੁੜੇ ਠੀਕ ਹੋ ਗਿਆ ਅਤੇ ਮਕਸਦ ਕਲੱਚ ਬਕਸਾ ਕੰਪਲੀਟ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਲੱਚ 'ਤੇ ਕਵਰ ਲਾਉਣਾ ਕਲੱਚ ਨੀਟੀ ਕੀ ਅਸਾਂ ਨੇ ਉਹ ਲਾ ਛੁੜੋ ਉਸ ਤੋਂ ਬਾਅਦ ਅਸਾਂ ਕਲੱਚ ਨਾਲ ਬਹਿਰੋਂਗੇ ਅੱਛਾ ਅਤੇ ਇਸਨੇ ਜਿਹੜੇ ਕਲੱਚ ਬਕਸੇ ਨੇ ਪੇਜ ਹੋਣੇ ਅੱਛੀ ਤਰ੍ਹਾਂ ਟੈਟ ਕਰਕੇ ਨੈਮਰ ਵਿੱਚ ਕਿਹਾ ਉਸਨੇ ਦੁਬਾਰਾ ਖੋਲਣਾ ਅੱਛਾ ਸੋਰੀ ਉਸਤਾਦ ਜੀ ਅਜ਼ਾਨ ਹੋ ਰਹੀ ਅਜ਼ਾਨ ਤੋਂ ਬਾਅਦ ਫਿਰ ਦੁਬਾਰਾ ਸ਼ੁਰੂ ਕਰਨੇ ਆ ਠੀਕ ਹੋ ਗਿਆ ਅੱਛਾ ਉਸਤਾਦ ਜੀ ਅਜ਼ਾਨ ਤੋਂ ਬਾਅਦ ਤੁਸੀਂ ਹੁਣ ਦੁਬਾਰਾ ਕੰਮ ਸ਼ੁਰੂ ਕਰ ਰਹੇ ਤੁਸੀਂ ਨੇ ਬੈਰਿੰਗ ਲਾਇਆ ਬਿਲਕੁਲ ਇਸ ਬੈਰਿੰਗ ਦਾ ਕੀ ਮਕਸਦ ਹੈ ਇਹ ਕਿਸ ਹੱਥ ਲਾਇਆ ਜੁਲਦਾ ਇਹ ਬੈਰਿੰਗ ਇਸਨੇ ਉੱਤੇ ਜਿਹੜਾ ਕਲੱਚ ਬਕਸੇ ਦੀ ਜਿਹੜੇ ਉੱਤੇ ਗੋਲੀ ਸਪਰਿੰਗ ਆਉਂਦੀ ਹੈ ਅੱਛਾ ਇਸ ਤੋਂ ਬਾਅਦ ਇਸਨੇ ਉੱਤੇ ਕਲੱਚ ਦੀ ਟਿੱਕੀ ਹੁੰਦੀ ਜਿਸ ਕਲੱਚ ਨਾਲ ਪੁਸ਼ ਰੱਖਦੀ ਜਿਹੜਾ ਕਲੱਚ ਬਕਸੇ ਨੇ ਦਬਾਉਣਾ ਠੀਕ ਉਹ ਇਸਨੇ ਉੱਤੇ ਲਾਉਂਦੇ ਹਾਂ ਅਤੇ ਉਹ ਮਤਲਬ ਜਿਹੜਾ ਤੁਸੀਂ ਜੈਸਮਿੰਟ ਕਲੱਚ ਵਰਮ ਨੇ ਵਿੱਚ ਜਿਹੜੀ ਜੈਸਮਿੰਟ ਹੋਣੀ ਉਹ ਫਿਰ ਟਿੱਕੀ ਨੇ ਉੱਤੇ ਆ ਕੇ ਅਤੇ ਬੈਰੰਗ ਉਸਨੇ ਵਿਚਕਾਰ ਬੈਰੰਗ ਫਿਰਨਾ ਅਤੇ ਉਹ ਉਸਨੇ ਉੱਤੇ ਜੈਸਮਿੰਟ ਕਰਕੇ ਨਾ ਕਲੱਚ ਬਕਸੇ ਵਿੱਚ ਡਰੈਕ ਹੋਣੀ ਪੈਣਾ ਠੀਕ ਹੋ ਗਿਆ ਠੀਕ ਹੋ ਗਿਆ ਉਸ ਨਾਲ ਕਲੱਚ ਬਕਸਾ ਤੁਰਟਣੇ ਨਾਲ ਕੋਈ ਅਦਾ ਉਸ ਤੋਂ ਬਾਅਦ ਵਾਪਸ ਸਾਹਮਣੇ ਕਲੱਚ ਬਕਸਾ ਲਾਇਆ ਕਲੱਚ ਬਕਸੇ ਨੇ ਟਾਪਾ ਲਾਇਆ ਇਸ ਲਈ ਵਾਪਸ ਨੇ ਬੋਲਟ ਅਸਾਂ ਵਾਪਸ ਟੈਡ ਕਰ ਛੁੜੇ ਅੱਛਾ ਅਤੇ ਉਸ ਤੋਂ ਬਾਅਦ ਇਸ ਨਾਲ ਹੁਣ ਸੀ ਬਾਕੀ ਮਸਲ ਇਸ ਤਰ੍ਹਾਂ ਤੁਸੀਂ ਕਿੱਕ ਵਗੈਰਾ ਲਾਸੋ ਆਇਲ ਪਾਸੋ ਅਤੇ ਇਸ ਤਰ੍ਹਾਂ ਤਕਰੀਬਨ ਫਾਈਨਲ ਮੋਟਰਸਾਈਕਲ ਕੀ ਹੁਣ ਤਕਰੀਬਨ ਜਿਹੜਾ ਇੰਜਨ ਦਾ ਕੰਮ ਉਹ ਮੁਕੰਮਲ ਹੋ ਗਿਆ ਅੱਛਾ ਬਸ ਇਹ ਹੈ ਕਿ ਆਇਲ ਵਾਲਾ ਨਟ ਰਹਿ ਗਿਆ ਲਾਉਂਦੇ ਹਾਂ ਅਤੇ ਤਕਰੀਬਨ ਇੰਜਨ ਇਸ ਨਾਲ ਮੁਕੰਮਲ ਹੋ ਗਿਆ ਉਸ ਤੋਂ ਬਾਅਦ ਇਸ ਨਾਲ ਐਡ ਸਿਲੰਡਰ ਨਾਲ ਵੀ ਕੰਮ ਹੋ ਗਿਆ ਕਲੱਚ ਸਾਈਡ ਨਾਲ ਵੀ ਹੋ ਗਿਆ ਕਲੱਚ ਪਲੇਟ ਪ੍ਰੈਸ਼ਰ ਪਲੇਟ ਸਾਰਾ ਕੁਝ ਪੈ ਗਿਆ ਠੀਕ ਠੀਕ ਅਤੇ ਕਿੱਕ ਵੀ ਹੁਣ ਸਾਹਮਣੇ ਲੱਗ ਗਈ ਹੁਣ ਅਸਾਂ ਸਟਾਰਟ ਕਰਕੇ ਫਿਰ ਇੱਕ ਵਾਰੀ ਅਸਾਂ ਚੈੱਕ ਕਰਾਉਂਦੇ ਹਾਂ ਇਸ ਨਾਲ ਨਵਾਂ ਆਇਲ ਇਸ ਵਿੱਚ ਪਾਉਂਦੇ ਹਾਂ ਅਸਾਂ ਚੈੱਕ ਕਰਾਉਂਦੇ ਹਾਂ ਅਸਾਂ ਜਰਾ ਗੱਡੀ ਸਟਾਰਟ ਹੋ ਗਏ ਆਇਲ ਚੜ੍ਹਦੀ ਪਈ ਹੈ ਕਿੰਨੀ ਠੀਕ ਕਿਉਂਕਿ ਇਹ ਵੈਸੇ ਤੁਸੀਂ ਜਿਹੜਾ ਇਹ ਐਗਜ਼ਾਸਟ ਲਾ ਰਹੇ ਹੋ ਜਿਹੜਾ ਆਇਲ ਗੇਜ ਦੇ ਉੱਤੇ ਲਾ ਰਹੇ ਹੋ ਇਸ ਦਾ ਕੀ ਮਕਸਦ ਉਸਤਾਦ ਜੀ ਇਹ ਹੁਣ ਇਸ ਵਿੱਚ ਵੱਡਾ ਪਿਸਟਨ ਪਾਇਆ ਐਡ ਸਿਲੰਡਰ ਨਾਲ ਕੰਮ ਜਿਹੜਾ ਕੀਤਾ ਇਸ ਨਾਲ ਗੱਡੀ ਹੀਟ ਅਪ ਜ਼ਿਆਦਾ ਹੋ ਸੀ ਗਰਮ ਜ਼ਿਆਦਾ ਹੋ ਸੀ
ठीक हो गया। मकसद के सी काफ़ी सारी चीज़ा नवी सीखने से मिली ने कि तुसा ने क्लच प्लेट प्रेशर प्लेट अच्छी पाई है और इसका पिस्टन वाल सारा कुछ नवा पाया। ठीक हो गया तो उस तो बाद तुसी हुण आयलेस ता पाउण लगे हो? बिल्कुल इसने हुण साफ आयल है देख लो आयलेस ना पाने भी हैं। ठीक ठीक तो स्टार्ट करके क्यों पा रहे हो वजह? बस आयल बेच थोड़ा जा मामूली जहाँ उत्तू पाने एड भी सारा आयल पूरे एड भी मुकम्मल हो जाए फिर रेस की असा देनी नहीं कि एकदम आयल उत्ते चढ़े गर्म करना हो फिर थोड़ी देर सिलेंसर छोटा ला छोड़ने अच्छा। बैंड ला छोड़ने कुछ देर से या तुसी इस रनिंग मैं तो बैंड सिलेंसर करो एग्जॉस्ट उसका खुलता ना मतलब एकदम उसका सारा कुछ एग्जॉस्ट बैंड सिलेंसर से रनिंग करके ना ज्यादा बेहतर उसी गाड़ी गर्म नहीं हो लगी थे पिस्टन जी फर्क भी नहीं लगा। ठीक हो क्योंकि उसकी आग जितनी उसी प्रेशर ज्यादा उसी एकदम बाहर निकले थे मोटरसाइकिल से रनिंग अच्छी उसी हूँ तो सी कितनी देर से स्टार्ट छोड़ना ऐसा अभी कम से कम भी ऐसा हूँ असी आधा घंटा स्टार्ट छोड़ देने इतने ही अच्छा तो उस बाद इसनी रनिंग जी पहला आयल नहीं जी रनिंग होनी उस इसनी स्लो स्पीड चला के इसनी रनिंग करके पहले जैसे स्टार्ट आधा घंटा छोड़ा गेयर पा छोड़ी गाड़ी। ठीक है तो अच्छा दोस्त आज जी हमने ये वीडियो आपके इसरार पे बनाई है कि आप कहते हैं कि मैं अपनी पंजाबी लैंग्वेज में ये बनाना चाहता हूँ। देखते हैं कि व्यूअर्स की तरफ से किस तरह का रिस्पॉन्स आता है। तो आप क्या कहते हैं अपने व्यूअर्स को कुछ चीज़ बताना चाहें कुछ कहना चाहें? ये हमने जो है अपनी अपनी ज़ुबान में बनाई है इसमें यह है कि ज़्यादा इन्फॉर्मेशन हम दे सकते हैं ईज़िली दे सकते हैं जैसे कि मैं अपनी ज़ुबान में जितना ज़्यादा समझा सकता हूँ इसलिए मैंने अपनी ज़ुबान में ये वीडियो बनाई है। तो बाकी अब हम इंशाल्लाह इस वीडियो को ठीक हो गया उस्ताद जी। तो बहुत शुक्रिया बहुत मेहरबानी आपने काफ़ी लेंथी और काफ़ी लंबी वीडियो बनाई है अल्ट्रेशन में और काफ़ी ज़्यादा इन्फॉर्मेशन आपने दी है मुझे भी काफ़ी कुछ सीखने को मिला है और मुझे उम्मीद है कि जितने भी हमारे व्यूवर्स हैं वो 1,04,000 प्लस हो चुके हैं सब्सक्राइबर हमारे तो उनको भी ज़ाहिर ये चीज़ अच्छी लगी होगी। अगर अच्छी लगी होगी तो वो फिर ज़ाहिर रिस्पॉन्स भी देंगे तो नेक्स्ट फिर हम देखते हैं कि जो भी उनको मसला होगा तो उस हिसाब से हम वीडियोस अभी अच्छी अच्छी वीडियोस बनाएंगे। फिर मिलते हैं नेक्स्ट वीडियो में तब तक के लिए मुझे उसामा उस्ताद को और कुरैशी ऑटोज़ की पूरी टीम को दीजिए इजाज़त। अल्लाह हाफिज़।